हैलो अते जिया नूं तुहाडा सब दा हैलो ग्लोबल पंजाब शो च स्वागत है। अज आपां गल करांगे दो मसलियां ते। पहला, नरेंद्र मोदी सरकार दा एक साल पूरा होण जा रहा है, कि उहनां दी सरकार दी कारगुजारी यूपीए सरकार नालों बेहतर है? ते जे समां रहा तां आपां एनआरआईज नूं प्रोक्सी वोटिंग अते ई बैलेट दा अधिकार देण दी वी गल करांगे। तुहाडे तों वी इहनां दोवां मसलियां ते विचार लवांगे। पर उस तो पहले मैं अज भी दस देवां कि तुसी इस शो नूं नॉर्थ अमेरिका दे पैसिफिक टाइम मुताबिक शामी 5:30 बजे अते ईस्टर्न टाइम मुताबिक शामी 8:30 बजे लाइव हर हफ्ते मंडे तो फ्राइडे देख सकते हो। रोज़ वांगू तुसी लाइव शो वेले कॉल कर सकते हो, अपने विचार सारे नाल सांझे कर सकते हो। जिस वेले इस शो दे रिपीट शो हुंदे ने उस वेले तुसी सिर्फ पुरानी रिकॉर्डिंग ही सुन सकते जे। जिस वेले शो उत्ते रिकॉर्डेड लिखिया आउंदा है कॉल करन दी कोशिश ना करियो। मोदी सरकार दा एक साल इस 26 मई नूं पूरा होण जा रहा है। एक साल पहलों नरेंद्र मोदी हेठ भाजपा ने एक शानदार जित हासिल कीती सी। 2014 च कांग्रेस दा एक तरीके नाल मलिया मेट कर दिता सी। इस साल किहो जिहा रहा मैं तुहाडे विचार भी सुनना चाहूँगा। भाजपा नेता कह रहे ने कि इस मुल्क नूं बड़े सालां बाद एक स्टेट्समैन प्रधानमंत्री मिलिया है। भाजपा नेता और पुराने जिहड़े पुलिस अफसर आ किरण बेदी, जिन्हां ने दिल्ली दीआं चोणां तो सिर्फ थोड़ा पहलों ही भाजपा ज्वाइन कीती सी, किरण बेदी ने ट्वीट किया कि मुल्क दा जिहड़ा डिकलाइन है वो रुक गया वा ते लोकां दीआं एक वारी फिर आशावां जिहड़ियां वा वो बज गईआं ने। ये तो है भाजपा नेता, वो तो ये कह रहे हैं। तो दूजे पासे आरजेडी नेता लालू प्रसाद यादव ने सरकार की सख्त निखेधी की है, उन्हां दी क्रिटिसिजम की है, आलोचना की है। उन्हां कहा वा कि सिर्फ सिंबोलिज्म अते कॉस्मैटिक बदलाव, इस तो इलावा होर कुछ नहीं पिछले एक साल दे विच होया। राहुल गांधी ने इस सरकार नूं किसान विरोधी सरकार दस्या है। CPIM ने कहा है कि प्रधानमंत्री मोदी वो एक बड़े होर तरीके का बदलाव लै रहे, वो यूनिटरी फॉर्म ऑफ गवर्नमेंट, अपने सिस्टम इतने हैगा फैडरल फॉर्म ऑफ गवर्नमेंट, वो कह रहे हैं कि यूनिटरी फॉर्म गवर्नमेंट लिया की कोशिश कर रहे हैं। तो सारियाँ पावर्स जिहड़ियां वा वो एक बंदे च सिर्फ नरेंद्र मोदी ने अपने आप दे विच ही एकत्रित इकट्ठियां कीतियां। मेरा ख्याल है कि इस सरकार का जिहड़ा परफॉर्मेंस आ वो मिलिया जुलिया वा। इहो जी टिप्पणियां जिहड़ियां वा मीडिया दे विच कई थावां ते आईयां वी। साबका प्रधानमंत्री डॉक्टर मनमोहन सिंह नालों वो ज़्यादा इफेक्टिव ने, इहदे च कोई शक नहीं गा, ये सारे मानते हैं। मेरे ख्याल कांग्रेस दे नेता प्राइवेटली, पब्लिकली शायद ना मनन पर प्राइवेटली वो भी मानते हैं, क्योंकि जिहड़े डॉक्टर मनमोहन सिंह की सरकार सीगी वो एक तो उत्थे पता नहीं सी लग रहा कि वो सरकार दा बेसिक मुखी कौन आ। कुछ पावर्स जिहड़ियां वा प्रधानमंत्री कोल ते होनियां ही चाहीदियां, हुंदियां वी है वी सन, लेकिन ज़्यादा पावर जिहड़ियां यूपीए चेयरपर्सन सोनिया गांधी कोल सी। सो डायकॉटमी सी एक तरीके की, और फिर राहुल गांधी उन्हां कोल भी कुछ पावर सी। सो इस करके कई पावर सेंटर उस वेले बने सन, और पहले 5 साल तो इहदे च कोई शक नहीं कि डॉक्टर मनमोहन सिंह दे बहुत वधिया रहे। इसे करके लोगों ने दोबारा कांग्रेस नूं, दोबारा यूपीए सरकार नूं सत्ता दे विच लिआंदा। 10 साल उन्होंने वो सत्ता च रहे डॉक्टर मनमोहन सिंह, 10 साल मुख्यमंत्री अपने प्रधानमंत्री बने रहे। सो पहली उन्हों की सरकार बहुत वधिया सी, लेकिन दूजी सरकार दे विच हौली हौली वो उन्हों की सरकार की जिहड़ी कारगुजारी आ वो स्लिप होनी शुरू हो गई, और काफ़ी क्रिटिसिजम जिहड़ी आ यूपीए चेयरपर्सन सोनिया गांधी की और प्रधानमंत्री उदों के प्रधानमंत्री साबका प्रधानमंत्री डॉक्टर मनमोहन सिंह की आलोचना इस करके होंदी रही। उन्हों की कारगुजारी दूजे टेन्योर दे विच बहुत ही चंगी नहीं सी। इहदे च भी कोई शक नहीं कि नरेंद्र मोदी हुण दे प्रधानमंत्री जिहड़े आ वो पब्लिक च ज़्यादा देखे जाते हैं, गलबात करन दे विच वी वो बेहतर ने, कम्यूनीकेट करते हैं। स्टेट्समैन तो उन्होंने आपां शायद नहीं कह सकते, स्टेट्समैन तो मेरे ख्याल जे अपने पोस्ट इंडिपेंडेंस जे किसी कह सकते हैं तो शायद पंडित नहरू नूं लोग जरूर कहते हैं। दो पंडित नहरू लोग ब्लेम भी करते हैं जो सिस्टम उन्होंने लियांदा। सो स्टेट्समैन तो आप नहीं कह सकते, पर एक चंगे लीडर जरूर वो उभर के आए हैं। लेकिन
परसनली तो उन्होंने लोग काफ़ी नंबर दे रहे हैं, लेकिन घट गिणती के लोग बहुते उन्होंने तो खुश नहीं ने, क्योंकि उन्होंने कुछ साथी खास करके जो भाईवाल जथेबंदियां वा आर एस एस शिवसेना और कुछ होर जो जथेबंदियां वा वो बिच बिच अजीब बयान जोड़े आनाप शनाप जो बयान आते रेंगे। पिछला साल एक तरीके का मेरे हिसाब न कंसोलीडेन का समा से, नतीजे तो बहुते नज़र नहीं आ रहे। वैसे भाजपा नेता तो कह रहे हैं कि नतीजे भी बहुत वधिया वा, इनफैक्ट कुछ इश्तहार आ रहे हैं वो है कि अगर रैड टेप सी तो हुण रैड कारपेट जे किसी ने इनवैसट करना हो, सो रैड टेप टू रैड कारपेट यहोजे इश्तहार भी आ रहे हैं। सो मैं जिवें कहा कि नतीजे मेरे हिसाब नाल कोई बहुते नज़र नहीं आ रहे, पर जे आपां 10 चों नंबर देने होण ते तुसीं दसो कि तुसीं किन्ने नंबर दोगे। कुछ सज्जन ऑलरेडी साढ़े नाल जुड़ गए आ और देखते हैं भी वह इस सरकार नूं किन्ने कु नंबर देंदे आ। हैलो, हैलो जी। हाँ जी, सत श्री अकाल जी। सत श्री अकाल, मैं सुरिंदर सिंह बोलता ट्रेसी तो कैलीफोर्निया तों जी। हाँ जी, हाँ जी सुरिंदर सिंह जी, दसो असीं गल कर रहे हैं भी नरेंद्र मोदी नूं तुसीं किन्ने कु नंबर दोगे? हजे तो जीरो ही है जी, एक नंबर लै जाना सी जे वह बिल पास हो जाना तो हुण जमीन खोलने सी जट्टां दीआं, वह हजे बचियां है क्योंकि राज्यसभा च इहनां दी बहुमत है नहीं। हाँ जी, वह बिल पास नहीं हुआ। तो एक दस्सिओ भी मोदी साहब किन्ने दिन वाले टूर ते आए इंडिया जी? नहीं हुण तो हाली कोई बाहर जाण दा प्लैन है नहीं उहनां दा, हुण तो इंडिया दे विच ही रहणगे। ये ठीक है कि पिछले एक साल के उन्होंने बहुत ज़्यादा टूर किए, पर मैं तुम्हें इतने दसना चाहना भी डॉक्टर मनमोहन सिंह ने घट नहीं किए अपनी टेन्योर दे विच, मेरे ख्याल वो 70-80 वारी बाहर गए आ 10 सालों के। सो ये सारे प्रधानमंत्री, इनफैक्ट मैं इतने सुरिंदर सिंह तुम्हें दसना चाहना वा कि कोई एक तुम सिस्टम के अधीन तुहाडियां कुछ जिम्मेवारियां बनिया होंदियां वा, कुछ टूर जिहड़े पहलों के फिक्स होए होंदे आ वो तुम्हें करने पैंदे आ। वैसे ये जरूर आ कि एक परसैप्शन बनया वा, दृष्टिकोण बनया वा कि नरेंद्र मोदी बहुत ज़्यादा बाहर रहे आ, और जे तुसीं कह रहे जे भी इंडिया का टूर किन्ने दिन लई कर रहे आ, बिल्कुल सही ताडी जिहड़ी मेरे ख्याल जिहड़ी शंका वा कि वो ज़्यादा बाहर रह रहे इत्थे घट रह रहे हो, वो बिल्कुल सही है। सुरिंदर सिंह जी बहुत धन्यवाद। वैसे जीरो नहीं बनता, इन्नी माड़ी भी कारगुजारी नहीं गई। एक होर सज्जन ने, देखते हैं वो की कहिंदे और वो नरेंद्र मोदी नूं किन्ने नंबर दिंदे 10 दे विचों। हैलो, हैलो। हाँ जी, हाँ जी विजय। हाँ जी, कौन बोल रहे जी? हाँ जी, मैं परमिंदर बोल रही हूँ टैक्सस तो। हाँ जी परमिंदर जी, स्वागत है शो दे विच, दसो की कहना चाहते जी? बस ठीक है वीर जी, कोई ना इन्हां नूं कर लैण दिओ काम, फिर बाद च नंबर देवांगे, हजे तां नंबर दे योग नहीं, हजे तां टूरां ते ही रह रहे आ। हाली नंबर दे योग नहीं, सिर्फ टूरां ते रह रहे आ। अच्छा वैसे तुहानूं की लगदा भी पिछले एक साल दे विच कारगुजारी किहो जी रही? ऐ बाले माड़े भी नहीं हैगे ते बाले चंगे भी है नहीं गे। बाले माड़े भी नहीं ते बाले चंगे दा मतलब दस चो तुसीं 5 के नंबर ते फिर दे ही रहे जे ना उन्हां नूं? हाँ जी, चलो कोई ना, इन्ने क तां दे ही दिओ। ओके ओके, होर भी गल करनी चाहुंदे कोई? बस ठीक है वीर जी, थोड़े शो सारे वाच कीते सी, बड़े चंगे लगे। बहुत मेहरबानी, बहुत मेहरबानी। एक होर सज्जन साढ़े नाल जुड़े आ और देखते हैं उन्हां दा की दृष्टिकोण है। हैलो, हैलो जी, मैं अमरीक सिंह बोल रहा मिशीगन तो। हाँ जी अमरीक सिंह जी, स्वागत है। मैं तो ये कहना चाहना कि ये ठीक है भी ये उपलब्धियां लभदे आ, पर असी जो केजरीवाल नाल इहदे संबंध इन्हां दे चल रहे आ जी, असी तो उस हिसाब नाल लाउंदे भी बीजेपी आ जे कांग्रेस आ जे समाजवादी आ जे, असल च गवर्नमेंटां ये नहीं चलाउंदे। हाँ जी, गवर्नमेंटां इन्हां दे पिछे जिहड़े बैठे आ वो जिहड़ी राह जां जिद्दां इत्थे पेंटागन वाले करदे फैसले उत्थे हुंदे फैसले, ਤੇ ਇਹ ਤੇ ਖਾਲੀ ਦਿਖਾਵੇ ਆ ਪਾਰਟੀਆਂ ਦੇ, ਤੇ ਕਿਉਂਕਿ ਉਹਨਾਂ ਨੂੰ ਜਿਹੜੇ ਇੱਥੇ ਦੇ ਮੋਨੋਪੋਲਿਸਟ ਆ ਇੰਡੀਆ ਦੇ ਜੀ, ਉਹਨਾਂ ਨੂੰ ਕੇਜਰੀਵਾਲ ਫਿੱਟ ਨਹੀਂ ਬਹਿ ਰਿਹਾ। ਠੀਕ ਹੈ, ਉਹਨਾਂ ਦੇ ਅਨੁਸਾਰ ਫਿੱਟ ਨਹੀਂ ਬਹਿ ਰਿਹਾ, ਤੇ ਨਰਿੰਦਰ ਮੋਦੀ ਦੇ ਫਿੱਟ ਆ, ਤੇ ਨਰਿੰਦਰ ਮੋਦੀ ਕਿਉਂਕਿ ਬੁਲਾਵਾ ਵਾ ਉਹਨਾਂ ਦਾ, ਬੁਲਾਰਾ ਉਹਨਾਂ ਦਾ, ਤੇ ਉਹ ਦਖਲ ਦੇ ਕੇ ਸਾਰਾ ਕੁਝ ਗੜਬੜ ਕੇ ਸੰਤ ਇਹ ਉਪਲਬਧੀ ਲੱਗਦੀ ਜੀ, ਬਾਕੀ ਤੇ ਜੋ ਕੁਝ ਉਹ ਲੋਕਾਂ ਦੇ ਸਾਹਮਣੇ ਹੀ ਆ। ਅਮਰੀਕ ਸਿੰਘ ਜੀ, ਤੁਸੀਂ ਜਿਹੜੀ ਗੱਲ ਕੀਤੀ ਆ ਵੀ ਨਰਿੰਦਰ ਮੋਦੀ ਤਾਂ ਸਿਰਫ ਸਪੋਕਸਮੈਨ ਬੁਲਾਵੇ ਨੇ ਜਿਹੜੇ ਪਿੱਛੇ ਇਹਨਾਂ ਨੂੰ ਚਲਾ ਰਹੇ ਆ, ਔਰ ਤੁਸੀਂ ਕਿਹਾ ਕਿ ਰਾਓ ਵਰਗੀਆਂ ਜਥੇਬੰਦੀਆਂ ਔਰ ਕੁਝ ਬਿਜ਼ਨਸਮੈਨ, ਇਹ ਵੀ ਇਸ਼ਾਰਾ ਸ਼ਾਇਦ ਤੁਸੀਂ ਕੀਤਾ ਵੀ ਜਿਹੜੇ ਇਹਨਾਂ ਦੇ ਪਿੱਛੇ ਆ ਜਿਹੜੇ ਇਹਨਾਂ ਨੂੰ ਚਲਾ ਰਹੇ ਆ। ਮੇਰਾ ਖਿਆਲ ਅਮਰੀਕ ਸਿੰਘ ਜੀ, ਨਰਿੰਦਰ ਮੋਦੀ ਬਾਰੇ ਇਹ ਕਹਿਣਾ ਸਹੀ ਨਹੀਂ ਹੋਊਗਾ, ਕਿਉਂਕਿ ਉਹਨਾਂ ਦੀ ਆਪਣੀ ਛਵੀ ਵੀ ਹੈ, ਆਪਣੀ ਇਮੇਜ ਵੀ ਹੈ, ਆਪਣੀ ਗੱਲਬਾਤ ਵੀ ਹੈ। ਆਪਾਂ ਉਹਦੇ ਨਾਲ ਸਹਿਮਤ ਹੋਈਏ ਨਾ ਹੋਈਏ, ਲੇਕਿਨ ਇਹ ਕਹਿਣਾ ਵੀ ਉਹਨਾਂ ਨੂੰ ਪਿੱਛੋਂ ਕੋਈ ਚਲਾ ਰਿਹਾ ਵਾ, ਇਹ ਮੇਰੇ ਖਿਆਲ ਬਹੁਤਾ ਸਹਿਮਤ ਨਹੀਂ ਹੋਊ। ਇਸ ਇਨਫੈਕਟ ਹੁਣ ਤਾਂ ਇਹ ਕਹਿ ਰਹੇ ਆ ਵੀ ਉਹ ਜ਼ਿਆਦਾ ਹੀ ਆਪਣੀ ਸਰਕਾਰ ਨੂੰ ਆਪ ਚਲਾ ਰਹੇ ਆ,
ਇਨਫੈਕਟ ਬਾਕੀਆਂ ਨੂੰ ਨਾਲ ਨਹੀਂ ਲੈ ਕੇ ਜਾ ਰਹੇ, ਜਿਵੇਂ ਹੁਣ ਐਕਸਟਰਨਲ ਅਫੇਅਰਸ ਜਿਹੜੇ ਸੁਸ਼ਮਾ ਸਵਰਾਜ ਆ, ਮਿਨਿਸਟਰ ਆ ਜਿਹੜੇ, ਉਹਨਾਂ ਨੂੰ ਉਹ ਨਾਲ ਲੈ ਕੇ ਨਹੀਂ ਜਾਂਦੇ ਜਿੱਥੇ ਵੀ ਜਾਂਦੇ ਆ, ਔਰ ਇੱਕ ਤਰੀਕੇ ਨਾਲ ਉਹ ਆਪ ਹੀ ਐਕਸਟਰਨਲ ਅਫੇਅਰਸ ਮਿਨਿਸਟਰ ਫੰਕਸ਼ਨ ਕਰ ਰਹੇ ਆ। ਸੋ ਇਸ ਕਰਕੇ ਇਹ ਇੱਕ ਜਿਹੜੀ ਕ੍ਰਿਟੀਸਿਜ਼ਮ ਆ, ਆਲੋਚਨਾ ਤਾਂ ਸਹੀ ਆ ਕਿ ਉਹ ਆਪ ਇੱਕ ਵਨ ਮੈਨ ਸ਼ੋਅ ਜਿਹੜਾ ਵਾ ਉਹ ਕਰ ਰਹੇ ਆ, ਲੇਕਿਨ ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਗਾ ਕਿ ਉਹ ਇੱਕ ਸਿਰਫ ਬੁਲਾਰੇ ਹੀ ਨੇ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਆ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਨੌਰਥ ਕੈਰੋਲਾਇਨਾ ਤੋਂ ਗੁਰਚਰਨ ਬੋਲਦੀ। ਹਾਂਜੀ ਗੁਰਚਰਨ ਕੌਰ ਜੀ। ਹਾਂਜੀ ਵੀਰ ਜੀ, ਪਹਿਲੀ ਗੱਲ ਤਾਂ ਵੀ ਮੋਦੀ ਨੇ ਤੁਸੀਂ ਦੱਸ ਹੀ ਦਿੱਤਾ ਵੀ ਦੌਰੇ ਬਹੁਤ ਕਰ ਲਏ ਆ ਜੀ, ਤੇ ਨੰਬਰ 2 ਠੀਕ ਹੈ, ਕਾਰਗੁਜ਼ਾਰੀ ਬਹੁਤੀ ਮਾੜੀ ਵੀ ਨਹੀਂ ਹੈ, ਕਿਉਂਕਿ ਫੈਸਲੇ ਲੈਣ 'ਚ ਦ੍ਰਿੜਾ ਮਨਮੋਹਨ ਸਿੰਘ ਵਾਂਗੂ ਦੂਜੇ ਹੱਥਾਂ ਵੱਲ ਨਹੀਂ ਝਾਕਦੇ, 3-1 ਨੰਬਰ ਤਾਂ ਬਣਦੇ ਆ ਮੇਰੇ ਹਿਸਾਬ ਨਾਲ। 3 ਨੰਬਰ ਫੈਸਲੇ ਲੈਣ ਦੇ ਵਿੱਚ ਦ੍ਰਿੜ ਨੇ, ਇਹਦੇ 'ਚ ਵੈਸੇ ਵਾਕਈ ਕੋਈ ਸ਼ੱਕ ਨਹੀਂ ਗਾ, ਕਿਉਂਕਿ ਪਹਿਲਾਂ ਜਿਹੜੀ ਸਰਕਾਰ ਸੀਗੀ ਉਹ ਕੋਈ ਬੜੀ ਇਨਵਿਜ਼ੀਬਲ ਜੀ ਸਰਕਾਰ ਸੀਗੀ, ਔਰ ਇਹ ਵੀ ਨਹੀਂ ਸੀ ਪਤਾ ਲੱਗਦਾ ਫੈਸਲੇ ਕਿਹੜੇ ਲੈਵਲ 'ਤੇ ਲਏ ਜਾ ਰਹੇ ਆ। ਸੋ ਉਸ ਗੱਲੋਂ ਤਾਂ ਬਿਲਕੁਲ ਸਹੀ ਆ, ਤੁਸੀਂ ਸਿਰਫ ਉਹਨਾਂ ਨੂੰ 3 ਨੰਬਰ ਦਿੰਦੇ ਜੇ। ਵੈਸੇ ਤਾਂ ਹਾਲੀ ਸਾਲ ਇੱਕੋ ਹੀ ਹੋਇਆ ਵਾ, ਇਹ ਮੈਂ ਜਿਵੇਂ ਕਿਹਾ ਕਿ ਇੱਕ ਕੰਸੋਲੀਡੇਸ਼ਨ ਦਾ ਪੀਰੀਅਡ ਸੀ, ਔਰ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਕੋਈ ਭਾਈਵਾਲ ਜਥੇਬੰਦੀਆਂ ਜਿਹੜੀਆਂ ਵਾ ਸੰਸਥਾਵਾਂ ਵਾ ਉਹਨਾਂ ਦੀ ਲੋਕ ਜ਼ਿਆਦਾ ਆਲੋਚਨਾ ਕਰ ਰਹੇ ਆ। ਕਾਂਗਰਸ ਵੀ ਉਹਨਾਂ ਦੀ ਕਾਫੀ ਆਲੋਚਨਾ ਕਰ ਰਹੀ ਆ, ਉਹਨਾਂ ਵੀ ਇਹ ਕਿਹਾ ਵਾ ਕਿ ਇਹ ਬਹੁਤ ਜ਼ਿਆਦਾ ਬਹੁਤ ਬਾਹਰ ਜਾ ਰਹੇ ਆ ਔਰ ਉੱਥੋਂ ਕੋਈ ਬਹੁਤਾ ਫਾਇਦਾ ਨਹੀਂ, ਲੇਕਿਨ ਜਿਹੜੇ ਭਾਜਪਾ ਦੇ ਨੇਤਾ ਵਾ ਉਹ ਕਈ ਚੀਜ਼ਾਂ ਗਿਣਾ ਰਹੇ ਆ ਵੀ ਇਨਵੈਸਟਮੈਂਟਸ ਦੇ ਵਿੱਚ ਜਪਾਨ, ਚਾਈਨਾ, ਸਾਊਥ ਕੋਰੀਆ ਵਗੈਰਾ ਤੋਂ ਇੰਡੀਆ ਦੇ ਵਿੱਚ ਇਨਵੈਸਟਮੈਂਟ ਆ ਰਹੀ ਆ। ਜਿਹੜੀ UPA ਸਰਕਾਰ ਵੇਲੇ ਨਿਊਕਲੀਅਰ ਡੀਲ ਸਾਈਨ ਹੋਈ ਸੀ ਉਹਦੇ ਵਾਸਤੇ ਸਾਨੂੰ ਯੂਰੇਨੀਅਮ ਨਹੀਂ ਸੀ ਮਿਲ ਰਿਹਾ, ਔਰ 2 ਮੁਲਕਾਂ ਤੋਂ ਇਹਨਾਂ ਨੇ ਉੱਥੇ ਜਾ ਕੇ ਕੈਨੇਡਾ ਅਤੇ ਆਸਟ੍ਰੇਲੀਆ ਤੋਂ ਯੂਰੇਨੀਅਮ ਦੀਆਂ ਜਿਹੜੀਆਂ ਡੀਲਸ ਜਿਹੜੀਆਂ ਵਾ ਉਹ ਕਰਕੇ ਆਏ, ਔਰ ਹੁਣ ਸਾਡੇ ਜਿਹੜੇ ਨਿਊਕਲੀਅਰ ਪਲਾਂਟਸ ਆ, ਸਿਵਲੀਅਨ ਨਿਊਕਲੀਅਰ ਪਲਾਂਟਸ ਆ, ਉਹਨਾਂ ਵਾਸਤੇ ਯੂਰੇਨੀਅਮ ਇਹਨਾਂ ਮੁਲਕਾਂ ਤੋਂ ਆ ਸਕੂਗਾ। ਇੱਕ ਹੋਰ ਸੱਜਣ ਦੇਖਦੇ ਹਾਂ ਉਹ ਕੀ ਕਹਿਣਾ ਚਾਹੁੰਦੇ, ਉਹ ਵੀ ਸਾਡੇ ਨਾਲ ਜੁੜੇ ਆ ਇਸ ਵੇਲੇ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਬਲ ਬੋਲਦਾ। ਹਾਂਜੀ ਹਾਂਜੀ ਹਾਂਜੀ, ਬਲ ਸਾਹਿਬ, ਪ੍ਰਗਟ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਦੱਸੋ ਤੁਹਾਡਾ ਕੀ ਵਿਚਾਰ ਹੈ ਮੋਦੀ ਸਾਹਿਬ ਦੇ ਬਾਰੇ? ਮੇਲ ਵਾਲਿਆਂ ਦਾ ਦੱਸਿਆ ਮੈਂ ਉਹਦੇ ਬਾਰੇ ਹੀ ਦੱਸਦਾ ਜੀ। ਜਦੋਂ ਨਹਿਰੂ ਸਾਹਿਬ ਸੀ ਨਾ ਪ੍ਰਧਾਨ ਮੰਤਰੀ ਜੀ, ਉਦੋਂ ਤੇ ਮੇਰਾ 16 ਸਾਲਾਂ 'ਚ ਉਹਨਾਂ 16 ਦੇਸ਼ਾਂ ਦੇ ਦੌਰੇ ਨਹੀਂ ਕੀਤੇ ਹੋਣੇ, ਤੇ ਉਦੋਂ ਜਿਹੜੀ ਅੱਧੀ ਦੁਨੀਆ ਭੁੱਖੀ ਸੌਂਦੀ ਸੀਗੀ ਜੀ, ਤੇ ਪਹਿਲਾਂ ਲੋਕਾਂ ਨੂੰ ਢਿੱਡ ਭਰਨ ਵਾਸਤੇ ਵੱਖ ਵੱਖ ਦੇਸ਼ਾਂ ਦੇ ਤਰਲੇ ਮਾਰਨੇ ਪੈਂਦੇ ਸੀ, ਨਾਜ ਹੀ ਮਿਲਦੇ ਜੀ, ਤੇ ਅੱਜ ਹੁਣ ਨਾਜ ਰੋਣ ਡਿਆ, ਸੜਕਾਂ ਤੇ ਚੁੱਕਿਆ ਨੀ ਜਾਣ ਡਿਆ, ਇੰਨੀ ਪ੍ਰਗਤੀ ਹੋ ਗਈ ਆ। ਤੇ ਪੰਜਾਬ ਵਾਸਤੇ ਮੈਂ ਗੱਲ ਕਰਦਾ ਜੀ, ਆਪਣੇ ਪੰਜਾਬ ਵਾਸਤੇ ਦੱਸੋ, ਪੰਜਾਬ ਦੀ ਕਿਹੜੀ 2 ਗੱਲਾਂ ਮੰਨ ਕੇ ਗਿਆ ਸੀ ਜਦੋਂ ਇਲੈਕਸ਼ਨ ਸੀ, ਜੇਤਲੀ ਸਾਹਿਬ ਤੇ ਆਪਣੇ ਇਹੋ ਮੋਦੀ ਸਾਹਿਬ ਜੀ, ਕਿ ਸਭ ਤੋਂ ਅਹਿਮ ਨਸ਼ਾ ਪੰਜਾਬ ਦਾ ਜਿਹੜਾ ਸੈਂਟਰ ਸਰਕਾਰ ਬਾਦਲੋਂ ਨੀ ਕਹਿੰਦੇ ਇਹ ਵਿਕਾਉਂਦੇ ਆ, ਤੇ ਬਾਰਡਰ ਤੋਂ ਖੁੱਲ ਦਿੱਤੀ ਹੈ, ਰੋਕਦੇ ਨਹੀਂ, ਤੇ ਅੱਜ ਵੇਖ ਲਓ ਵੀ ਕਿੰਨੀ ਕੁ ਉਹਦੇ 'ਚ ਪ੍ਰਗਤੀ ਹੋਈ। ਧੰਨਵਾਦ ਜੀ। ਪ੍ਰਗਟ ਜੀ, ਤੁਸੀਂ 2 ਗੱਲਾਂ ਕੀਤੀਆਂ ਵਾ, ਇੱਕ ਤਾਂ ਤੁਸੀਂ ਕਿਹਾ ਵਾ ਵੀ ਜਿਹੜੇ ਪਹਿਲੇ ਪ੍ਰਧਾਨ ਮੰਤਰੀ ਸਨ ਪੰਡਿਤ ਜਵਾਹਰ ਲਾਲ ਨਹਿਰੂ, ਉਹਨਾਂ ਨੇ ਸ਼ਾਇਦ ਆਪਣੇ ਇੰਨੇ 15-16 ਸਾਲਾਂ ਦੇ ਵਿੱਚ ਇੰਨੀ ਵਾਰੀ ਬਾਹਰ ਸ਼ਾਇਦ ਉਹ ਨਹੀਂ ਗਏ ਹੋਣੇ। ਦੇਖੋ, ਪ੍ਰਧਾਨ ਮੰਤਰੀ ਪੰਡਿਤ ਨਹਿਰੂ ਮੈਨੂੰ ਐਗਜੈਕਟਲੀ ਤਾਂ ਨਹੀਂ ਪਤਾ ਵੀ ਕਿੰਨੀ ਵਾਰੀ ਬਾਹਰ ਗਏ ਆ, ਲੇਕਿਨ ਉਹ ਵੀ ਕਾਫੀ ਦੌਰੇ ਕਰਦੇ ਰਹੇ, ਬਾਹਰੋਂ ਮੁਲਕਾਂ ਦੇ ਜਿਹੜੇ ਹੈਡਸ ਆ ਉਹ ਵੀ ਇੱਥੇ ਆਉਂਦੇ ਰਹੇ। ਇਨਫੈਕਟ ਉਹਨਾਂ ਦੀ ਫੋਰਨ ਪਾਲਿਸੀ, ਉਹਦੀ ਆਪਾਂ ਭਾਵੇਂ ਆਲੋਚਨਾ ਕਰ ਲਈਏ, ਲੇਕਿਨ ਬੜੀ ਕਲੀਅਰ ਫੋਰਨ ਪਾਲਿਸੀ ਸੀ, ਔਰ ਉਸ ਵੇਲੇ ਨੌਨ ਅਲਾਈਨਮੈਂਟ ਵੀ ਅਸੀਂ ਕਿਸੇ ਵੀ ਗੁੱਟ ਦੇ ਨਾਲ ਨਹੀਂ ਜੁੜਾਂਗੇ, ਇਹ ਨੌਨ ਅਲਾਈਨਮੈਂਟ ਦੀ ਫੋਰਨ ਪਾਲਿਸੀ ਉਹਨਾਂ ਨੇ ਇਜਿਪਟ ਦੇ ਮੁਖੀ ਔਰ ਯੂਗੋਸਲਾਵੀਆ ਦੇ ਮੁਖੀ ਜਿਹੜੇ ਆ ਉਹਨਾਂ ਦੇ ਨਾਲ ਰਲ ਕੇ ਉਹਨਾਂ ਨੇ ਨੌਨ ਅਲਾਈਨਮੈਂਟ ਦੀ ਪਾਲਿਸੀ ਬਣਾਈ ਸੀ, ਹਾਲੇ ਵੀ ਕਈ ਲੋਕ ਜਿਹੜੇ ਆ ਉਸ ਪਾਲਿਸੀ ਨੂੰ ਯਾਦ ਕਰਦੇ ਆ। ਜਿਹੜੀ ਗੱਲ ਕੀਤੀ ਹੈ ਪੰਜਾਬ ਦੀ ਵੀ ਨਰਿੰਦਰ ਮੋਦੀ ਔਰ ਅਰੁਣ ਜੇਟਲੀ ਨੇ ਪ੍ਰੋਮਿਸ ਕੀਤਾ ਸੀ ਵੀ ਇੱਥੇ ਸਭ ਤੋਂ ਵੱਡੀ ਜਿਹੜੀ ਪੰਜਾਬ ਦੀ ਜਿਹੜੀ ਪ੍ਰੋਬਲਮ ਆ ਉਹ ਹੈ ਡਰੱਗਸ ਦੀ, ਉਹਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕਰਾਂਗੇ, ਔਰ ਉਹਦੇ 'ਤੇ ਕੁਛ ਨਹੀਂ ਹੁਣ ਤੱਕ ਹੋਇਆ। ਇਹ ਸਹੀ ਗੱਲ ਆ ਕਿ ਕੇਂਦਰ ਸਰਕਾਰ ਵੱਲੋਂ ਕੋਈ ਬਹੁਤਾ ਕੁਝ ਡਰੱਗਸ ਨੂੰ ਰੋਕਣ ਵਾਸਤੇ ਨਹੀਂ ਹੋਇਆ। ਇਨਫੈਕਟ ਅਮਿਤ ਸ਼ਾਹ ਜਿਹੜੇ ਭਾਜਪਾ ਦੇ ਮੁਖੀ ਨੇ ਉਹ 2-3 ਵਾਰੀ ਇੱਥੇ ਆਉਣਾ ਚਾਹ ਰਹੇ ਸੀਗੇ ਕਿ ਡਰੱਗਸ ਦੇ ਖਿਲਾਫ ਅਸੀਂ ਇੱਕ ਮੁਹਿੰਮ ਚਲਾਵਾਂਗੇ, ਔਰ ਹਰ ਵਾਰੀ ਉਹ ਜਿਹੜਾ ਵਿਜ਼ਿਟ ਆ ਪੋਸਟਪੋਨ ਹੋ ਜਾਂਦਾ, ਪਹਿਲੀ ਵਾਰੀ ਵੀ ਪੋਸਟਪੋਨ ਹੋ ਗਿਆ ਔਰ 2 ਦਿਨ ਪਹਿਲਾਂ ਵੀ ਫਿਰ ਅਨਾਊਂਸਮੈਂਟ ਹੋ ਗਈ ਵੀ ਉਹ ਹੁਣ ਹਾਲੀ ਨਹੀਂ ਆ ਰਹੇ। ਸੋ ਇਹ ਠੀਕ ਹੈ ਗੱਲ, ਮੇਰੇ ਖਿਆਲ ਉਹ ਇਸ ਕਰਕੇ ਨਹੀਂ ਆ ਰਹੇ ਕਿ ਉਹ ਇਸ ਉਹਨਾਂ ਦੀ ਜਿਹੜੀ ਭਾਈਵਾਲ ਇੱਥੇ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਉਹਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਸ ਵੇਲੇ ਮਿਲੀ ਜੁਲੀ ਸਰਕਾਰ ਚੱਲ ਰਹੀ ਹੈ ਇੱਥੇ। ਸੋ ਇਸ ਕਰਕੇ ਉਹ ਮੇਰੇ ਖਿਆਲ ਹਾਲੀ ਆਪਣੇ ਆਪ ਨੂੰ ਪਿੱਛੇ ਰੱਖ ਰਿਹਾ। ਪ੍ਰਗਟ ਜੀ, ਬਹੁਤ ਬਹੁਤ ਧੰਨਵਾਦ। ਇੱਕ ਹੋਰ ਸਾਡੇ ਨਾਲ ਸਾਡੇ ਸ਼ਰੋਤਾ ਜੁੜੇ ਆ, ਉਹ ਦੇਖਦੇ ਹਾਂ ਉਹਨਾਂ ਦਾ ਕੀ ਦ੍ਰਿਸ਼ਟੀਕੋਣ ਹੈ। ਹੈਲੋ,
ਹੈਲੋ ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਮੈਂ ਕੈਲੀਫੋਰਨੀਆ ਤੋਂ ਬੋਲਦੀ ਹਾਂ ਜੀ। ਦੀਪ ਕੈਲੀਫੋਰਨੀਆ ਤੋਂ ਕੌਣ ਬੋਲ ਰਹੇ ਜੀ? ਦੀਪ ਬੋਲਦੀ ਹਾਂ ਜੀ। ਹਾਂਜੀ ਦੀਪ ਜੀ ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਠੀਕ ਹੈ ਜਿਹੜੇ ਮੋਦੀ ਨੇ ਜੀ ਇਹ ਪ੍ਰਾਈਮ ਮਿਨਿਸਟਰ ਤੌਰ ਤੇ ਬਾਹਰ ਜਾਣਾ ਬਣਦਾ ਇਹਨਾਂ ਦਾ, ਚਲੋ ਜਾਂਦੇ ਨੇ ਪਾਲਿਸੀਆਂ ਦੇਖਦੇ ਨੇ ਫੋਰਨ ਕੰਟਰੀ ਦੀਆਂ ਜੀ, ਪਰ ਇੱਕ ਗੱਲ ਹੈ ਹਵਾਈ ਕਿਲੇ ਜ਼ਿਆਦਾ ਬਣਾਉਂਦੇ ਨੇ, ਹਕੀਕਤ ਘੱਟ ਹੈ ਜੀ। ਤੁਸੀਂ ਸਵੱਛ ਭਾਰਤ ਦੇ ਇਹਨਾਂ ਦੀ ਇੱਕ ਇੰਟਰਵਿਊ ਦਿਖਾਈ ਹੈ ਜਿਹਦੇ ਵਿੱਚ ਇਹਨਾਂ ਨੇ ਕਿਹਾ ਫਲੈਸ਼ ਪਿੰਡਾਂ ਦੇ ਵਿੱਚ ਬਣਾਈਆਂ ਨੇ, ਪਰ ਹਕੀਕਤ ਇੱਕ ਮਤਲਬ ਲਾਈਵ ਦਿਖਾਈ ਹੈਗੀ ਚੈਨਲ ਨੇ ਵੀ ਉੱਥੇ ਲੋਕਾਂ ਦੇ ਡੱਕੇ ਵਗੈਰਾ ਮੰਜੇ ਵਗੈਰਾ ਰੱਖੇ ਹੋਏ ਪਿੰਡ 'ਚ ਦਿਖਾਏ ਨੇ ਜੀ। ਉਹ ਵਰਤਦੇ ਹੀ ਨਹੀਂ, ਥੋੜੀਆਂ ਛੋਟੀਆਂ ਹੋਲ ਬਣਾਏ ਹੋਏ ਨੇ ਜਿਹੜੀਆਂ ਮਤਲਬ ਕਿ ਉਹਨਾਂ ਨੇ ਖੂਹੀਆਂ ਬਣਾਈਆਂ ਹੋਈਆਂ ਸੀਗੀਆਂ। ਜਦੋਂ ਪ੍ਰਧਾਨ ਨੂੰ ਪੁੱਛਿਆ ਗਿਆ ਤਾਂ ਬਈ ਉਹਨਾਂ ਨੇ ਕੋਈ ਆਈ ਗਈ ਨਹੀਂ ਦਿੱਤੀ ਹੈਗੀ, ਤੇ ਇੱਥੋਂ ਪਤਾ ਲੱਗਦਾ ਵੀ ਮਤਲਬ ਕਿ ਇਹਨਾਂ ਦੀਆਂ ਪਾਲਿਸੀਆਂ ਕਹਿਣ ਨੂੰ ਕੁਛ ਨੇ ਕਰਨ ਨੂੰ ਕੁਛ ਨੇ, ਅਸਲੀਅਤ ਦਿਖਾਈ ਆ ਲਾਈਵ ਮਤਲਬ ਕਿ ਚੈਨਲ ਨੇ ਇਹਨਾਂ ਦੀ। ਦੀਪ ਜੀ ਠੀਕ ਹੈ ਬਿਲਕੁਲ, ਇਨਫੈਕਟ ਪ੍ਰੋਮਿਸਿਸ ਬਹੁਤ ਜ਼ਿਆਦਾ ਵਾ, ਸੋ ਲੋਕਾਂ ਨੂੰ ਸ਼ਾਇਦ ਇਹ ਲੱਗਦਾ ਵਾ ਵੀ ਹਵਾਈ ਕਿਲੇ ਜ਼ਿਆਦਾ ਵਾ ਅਤੇ ਹਕੀਕਤ ਜਿਹੜੀ ਆ ਇਨਫੋਰਸਮੈਂਟ ਜਿਹੜੀ ਆ ਉਹ ਘੱਟ ਆ। ਤੁਸੀਂ ਇਗਜ਼ੈਂਪਲ ਵੀ ਦੋ ਤਿੰਨ ਦਿੱਤੇ ਆ, ਇਹ ਠੀਕ ਹੈ ਇਹਦੇ ਚਾਲੀ, ਕਿਉਂਕਿ ਵੈਸੇ ਵੀ ਇੱਕ ਸਾਲ ਦੇ ਵਿੱਚ ਕੋਈ ਬਹੁਤਾ ਅਚੀਵ ਨਹੀਂ ਕਰ ਸਕਦੇ, ਔਰ ਜਿੰਨੇ ਚਿਰ ਤੱਕ ਸਿਸਟਮ ਦੇ ਵਿੱਚ ਆਪਾਂ ਬਦਲਾਵ ਨਹੀਂ ਲਿਆਵਾਂਗੇ ਉਨੇ ਚਿਰ ਤੱਕ ਹਕੀਕਤ ਜਿਹੜੀ ਆ ਉਹ ਉਹਦੇ 'ਚ ਕੋਈ ਬਹੁਤਾ ਬਦਲਾਵ ਚੇਂਜ ਨਹੀਂ ਦਿਸੂਗੀ ਵੀ ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ। ਲੇਕਿਨ ਜਿਵੇਂ ਤੁਸੀਂ ਆਪੇ ਕਿਹਾ ਕਿ ਪ੍ਰਧਾਨ ਮੰਤਰੀ ਬਤੌਰ ਪ੍ਰਧਾਨ ਮੰਤਰੀ ਉਹਨਾਂ ਨੂੰ ਬਾਹਰ 'ਤੇ ਜਾਣਾ ਉਹਨਾਂ ਦਾ ਬਣਦਾ ਹੀ ਆ, ਬਾਹਰ ਜਿਹੜੇ ਟੂਰਸ ਉਹਨਾਂ ਨੇ ਕੀਤੇ ਆ ਜਿੰਨਾ ਕੁਝ ਮਿਲ ਆਉਣਾ ਚਾਹੀਦਾ ਸੀ, ਮਿਲਣਾ ਚਾਹੀਦਾ ਸੀ, ਫਾਇਦਾ ਆਪਾਂ ਨੂੰ ਮੁਲਕ ਨੂੰ ਮਿਲਣਾ ਚਾਹੀਦਾ ਸੀ ਉਹ ਤਾਂ ਸ਼ਾਇਦ ਨਹੀਂ ਆਇਆ, ਲੇਕਿਨ ਤਿੰਨ ਚਾਰ ਚੀਜ਼ਾਂ ਦੇ ਵਿੱਚ ਡੈਫੀਨੇਟਲੀ ਇੱਕ ਸਾਲ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇੱਕ ਪ੍ਰਾਪਤੀ ਹੋਈ ਆ। ਉਹ ਹੈ ਖਾਸ ਕਰਕੇ ਜਿਹੜੇ ਆਪਣੇ ਨੇੜੇ ਦੇ ਮੁਲਕ ਜਿਹੜੇ ਆ ਉਹਨਾਂ ਦੇ ਨਾਲ ਰਿਲੇਸ਼ਨਸ ਜਿਹੜੇ ਸੁਧਰੇ ਆ। ਬੰਗਲਾਦੇਸ਼ ਦੇ ਨਾਲ ਇੱਕ ਬੜੇ ਪੁਰਾਣਾ ਬਾਰਡਰ ਡਿਸਪਿਊਟ ਸੀ, ਬੜੀ ਦੇਰ ਤੋਂ ਚੱਲਿਆ ਆ ਰਿਹਾ ਸੀ, ਉਹਦੇ 'ਚ ਪੁਰਾਣੀ ਸਰਕਾਰ ਦੀ ਵੀ ਕੰਟਰੀਬਿਊਸ਼ਨ ਹੈ ਕਿ ਉਹਨਾਂ ਨੇ 1974 ਦੇ ਵਿੱਚ ਇੱਕ ਟ੍ਰੀਟੀ ਲਿਆਂਦੀ ਸੀ, ਉਹ ਟ੍ਰੀਟੀ ਜਿਹੜੀ ਆ ਹੁਣ ਸਿਰੇ ਚੜ੍ਹੀ ਆ। ਇਸੇ ਤਰ੍ਹਾਂ ਹੀ ਸ਼੍ਰੀਲੰਕਾ ਨਾਲ ਕਾਫੀ ਦੇਰ ਤੋਂ ਸਾਡੇ ਤਲਬਕਾਤ ਜਿਹੜੇ ਆ ਵਿਗੜੇ ਸੀ, ਭੂਟਾਨ ਔਰ ਨੇਪਾਲ ਉੱਥੇ ਚਾਈਨਾ ਆਪਣੀ ਕੋਸ਼ਿਸ਼ ਕਰ ਰਿਹਾ ਸੀ ਉੱਥੇ ਆਪਣੀ ਕੋਈ ਨਾ ਕੋਈ ਉੱਥੇ ਅੰਦਰ ਆ ਕੇ ਉੱਥੇ ਆਪਣੇ ਬਿਜ਼ਨਸ ਇੰਟਰਸਟ ਵਧਾਵੇ, ਉੱਥੇ ਜਾ ਕੇ ਵੀ ਇਸ ਚੀਜ਼ ਨੂੰ ਵੀ ਥੋੜ੍ਹਾ ਬਹੁਤ ਰੋਕਿਆ ਵਾ। ਸੋ ਨੇੜੇ ਤੇੜੇ ਦੇ ਮੁਲਕਾਂ ਦੇ ਵਿੱਚ ਜਿਹੜੇ ਤਲੁਕਾਤ ਜਿਹੜੇ ਵਧੇ ਆ ਇੰਪਰੂਵ ਹੋਏ ਆ ਉਹਦੇ 'ਚ ਮੇਰੇ ਖਿਆਲ ਨਰਿੰਦਰ ਮੋਦੀ ਦੀ ਕੰਟਰੀਬਿਊਸ਼ਨ ਜ਼ਰੂਰ ਆ। ਲੇਕਿਨ ਇੱਥੇ ਇਹ ਵੀ ਕਹਿਣਾ ਬਣਦਾ ਵਾ ਵੀ ਪਾਕਿਸਤਾਨ ਦੇ ਨਾਲ ਨਾ ਤਾਂ ਪ੍ਰੋਪਰ ਕੋਸ਼ਿਸ਼ ਹੀ ਹੋਈ ਆ ਔਰ ਨਾ ਹੀ ਕੋਈ ਜਿਹੜੇ ਤਲੁਕਾਤ ਆ ਉਹ ਹਾਲੇ ਤੱਕ ਸੁਧਰੇ ਆ। ਸੋ ਇਹ ਜਿੰਨਾ ਚਿਰ ਤੱਕ ਪਾਕਿਸਤਾਨ ਦੇ ਨਾਲ ਤਲੁਕਾਤ ਨਹੀਂ ਸੁਧਰਦੇ ਉਹਨਾਂ ਚਿਰ ਤੱਕ ਮੇਰੇ ਖਿਆਲ ਸਾਡੇ ਫੋਰਨ ਪੋਲਿਸੀ ਦੀ ਕਾਮਯਾਬੀ ਆਪਾਂ ਇੱਕ ਲਿਮਿਟਿਡ ਕਾਮਯਾਬੀ ਹੀ ਕਹਿ ਸਕਦੇ ਹਾਂ। ਇੱਕ ਹੋਰ ਕਾਲਰ ਦੀ ਅਸੀਂ ਗੱਲ ਸੁਣ ਕੇ ਫਿਰ ਅਸੀਂ ਛੋਟੀ ਜੀ ਬ੍ਰੇਕ ਲਵਾਂਗੇ। ਹੈਲੋ, ਹਾਂਜੀ ਭਾਅ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੁਲਵੀਰ ਬੋਲ ਰਹੀ ਹਾਂ। ਹਾਂਜੀ ਹਾਂਜੀ ਕੁਲਵੀਰ ਜੀ, ਹਾਂਜੀ ਮੇਰੀ ਲਿਸਟ ਹੈਗੀ ਅੱਜ ਲੰਬੀ, ਮੈਂ 2 ਮਿੰਟ ਤੁਹਾਨੂੰ ਸੁਣਨਾ ਪੈਣਾ। ਚਲੋ ਫਿਰ ਵੀ ਕੋਸ਼ਿਸ਼ ਕਰਿਓ ਸੰਖੇਪ ਦੇ ਵਿੱਚ। ਹਾਂਜੀ ਹਾਂਜੀ, ਪਹਿਲੀ ਗੱਲ ਤਾਂ ਇਹ ਹੈਗੀ ਆ ਵੀ ਆਪਾਂ ਆਪਣੇ ਪੰਜਾਬ ਬਾਰੇ ਗੱਲ ਕਰੀਏ ਵੀ ਮੋਦੀ ਸਰਕਾਰ ਨੇ ਪੰਜਾਬ ਲਈ ਕੀ ਕੀਤਾ। ਓਕੇ, ਪਹਿਲਾਂ ਤਾਂ ਉਹਨਾਂ ਨੇ ਜਿਹੜੇ ਗੁਜਰਾਤ ਦੇ ਵਿੱਚ ਕਿਸਾਨਾਂ ਦਾ ਮਸਲਾ ਸੀਗਾ ਉਹਦਾ ਕੁਛ ਨਹੀਂ ਕੀਤਾ, ਉਹ ਮਤਲਬ ਏਦਾਂ ਹੀ ਉਹ ਗਿੱਲਾ ਪੀਣ ਪਾਇਆ ਹੋਇਆ ਜੀ। ਠੀਕ ਹੈ, ਨੰਬਰ 2 ਤੇ ਜਿਹੜਾ ਭੋਂ ਪ੍ਰਾਪਤੀ ਬਿੱਲ ਸੀਗਾ ਉਹ ਸਾਡੇ ਪੰਜਾਬ ਦੇ ਕਿਸਾਨਾਂ ਦੇ ਵਿਰੁੱਧ ਆਇਆ ਜੀ। ਠੀਕ ਹੈ ਜੀ, ਨੰਬਰ 3 ਤੇ ਜਿਹੜਾ ਇਹ ਆਰਬਿਟ ਦਾ ਮਾਮਲਾ ਹੈਗਾ ਇਹ ਇੱਕ ਸਮਾਜਿਕ ਮਾਮਲਾ ਹੈਗਾ ਬਈ, ਮਤਲਬ ਸ਼ਰੇਆਮ ਪੰਜਾਬ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਆ ਉਹਦੀ ਬਸ ਹੋਵੇ, ਉਹ ਪਹਿਲੀ ਗੱਲ ਤਾਂ ਕੰਫਲਿਕਟ ਆਫ ਇੰਟਰਸਟ ਹੈਗਾ, ਕੋਈ ਵੀ ਜਦੋਂ ਮੰਤਰੀ ਹੈਗਾ ਜਦੋਂ ਖਾਸ ਕਰਕੇ ਮੁੱਖ ਮੰਤਰੀ ਆ ਉਹਨਾਂ ਦੇ ਰਾਜਕਾਲ ਦੇ ਵਿੱਚ ਉਹਨਾਂ ਦੀਆਂ ਗੱਡੀਆਂ ਦਾ ਏਦਾਂ ਵੱਡਾ ਮਾਮਲਾ ਹੋਇਆ ਹੋਵੇ, ਹਰਸਿਮਰਤ ਕੌਰ ਤੋਂ ਉਹਨਾਂ ਨੂੰ ਰੈਜ਼ਿਗਨੇਸ਼ਨ ਮੰਗਣਾ ਚਾਹੀਦਾ ਸੀਗਾ ਜੀ, ਤੇ ਉਹਨਾਂ ਨੂੰ ਇਸ ਜਿਹੜਾ ਪੰਜਾਬ ਦੀ ਸਰਕਾਰ ਆ ਜਿਹੜੀ ਉਹਨੂੰ ਵੀ ਲੰਬੇ ਹੱਥੀ ਲੈਣਾ ਚਾਹੀਦਾ ਸੀਗਾ। ਬਿਲਕੁਲ ਕੁਲਬੀਰ ਜੀ, ਮੇਰੇ ਖਿਆਲ ਜਿਹੜੇ ਤੁਸੀਂ 3-4 ਪੁਆਇੰਟਸ ਦੇ ਬਾਰੇ ਗੱਲ ਕੀਤੀ ਹੈ ਬਿਲਕੁਲ ਵੈਲਿਡ ਗੱਲ ਕੀਤੀ ਆ। ਗੁਜਰਾਤ ਕਿਸਾਨਾਂ ਦਾ ਮਸਲਾ ਜਿਹੜਾ ਵਾ ਇਹ ਵੈਸੇ ਤਾਂ ਖਾਮ ਖਾਈ ਚੁੱਕਿਆ, ਇਹਨੂੰ ਚੁੱਕਣ ਦੀ ਲੋੜ ਹੀ ਨਹੀਂ ਸੀਗੀ। ਕਿਸਾਨ ਜਿਹੜੇ ਆ 1965-66 ਦੇ ਉੱਥੇ ਵਸੇ ਆ, ਬੜੀ ਵਧੀਆ ਆਪਣੇ ਉੱਥੇ ਜ਼ਿੰਦਗੀ ਬਤੀਤ ਕਰ ਰਹੇ ਆ, ਉੱਥੇ ਵਾਹੀ ਕਰ ਰਹੇ ਆ, ਉਹਨਾਂ ਦੇ ਪਰਿਵਾਰ ਪਲ ਰਹੇ ਆ, ਔਰ ਨਾਲ ਗੁਜਰਾਤ ਸਟੇਟ ਦਾ ਫਾਇਦਾ ਵੀ ਹੋ ਰਿਹਾ ਕਿਉਂਕਿ ਆਪਣੇ ਕਿਸਾਨ ਜਿਹੜੇ ਆ ਬੜੀ ਮਿਹਨਤ ਕਰਕੇ ਉੱਥੇ ਕਿਸਾਨੀ ਕਰ ਰਹੇ ਆ। ਉਹ ਮਸਲਾ ਚੁੱਕਣ ਦੀ ਲੋੜ ਹੀ ਨਹੀਂ ਸੀਗੀ ਔਰ ਹਾਲੇ ਵੀ ਉਹ ਮਸਲਾ ਸਹੀ ਤਰੀਕੇ ਨਾਲ ਹੱਲ ਨਹੀਂ ਹੋਇਆ। ਦੂਸਰਾ ਤੁਸੀਂ ਕਿਹਾ ਭੂਮੀ ਗ੍ਰਹਿਣ ਦਾ ਮਸਲਾ, ਇਹ ਵੀ ਇਸ ਵੇਲੇ ਅੜਿਆ ਵਾ, ਪਰ ਭੂਮੀ ਗ੍ਰਹਿਣ ਦੇ ਮਸਲੇ ਦੇ ਵਿੱਚ ਮੇਰੇ ਖਿਆਲ ਕੇਂਦਰ ਸਰਕਾਰ ਨਾਲੋਂ ਜ਼ਿਆਦਾ ਜੇ ਆਪਾਂ ਕਿਸੇ ਨੂੰ ਬਲੇਮ ਕਰ ਸਕਦੇ ਹਾਂ ਤਾਂ ਉਹ ਇੱਥੋਂ ਦੀ ਅਕਾਲੀ ਸਰਕਾਰ ਆ, ਕਿਉਂਕਿ ਇਹਨਾਂ ਨੇ ਮਸਲਾ ਜਿਹੜਾ ਵਾ ਉਹ ਚੰਗੀ ਤਰ੍ਹਾਂ ਚੁੱਕਿਆ ਹੀ ਨਹੀਂ।
ਉਹ ਵੋਟ ਪਾਉਂਦੇ ਆ ਕੇਂਦਰ ਸਰਕਾਰ ਨਾਲ ਅਤੇ ਗੱਲ ਕਰਦੇ ਆ ਵਿਰੋਧੀ ਧਿਰਾਂ ਦੇ ਨਾਲ। ਸੋ ਇਸ ਕਰਕੇ ਮੇਰੇ ਖਿਆਲ ਆ ਉਹਦੇ 'ਚ ਸਿਰਫ ਆਪਾਂ ਕੇਂਦਰ ਨੂੰ ਬਲੇਮ ਕਰੀਏ ਇਹ ਸਹੀ ਨਹੀਂ ਗੱਲ ਹੋਊ। ਔਰਬਿਟ ਦੇ ਉੱਤੇ ਤੁਸੀਂ ਜਿਹੜੀ ਗੱਲ ਕੀਤੀ ਆ ਵੀ ਇਹ ਇੱਕ ਨੋਰਮਲ ਮਸਲਾ ਨਹੀਂ ਹੈ, ਗਵਰਨਮੈਂਟ ਕਾਰਗੁਜ਼ਾਰੀ ਦਾ ਮਸਲਾ ਨਹੀਂ ਹੈ, ਇੱਕ ਸਮਾਜਿਕ ਮਸਲਾ ਵੀ ਇਸ ਵੇਲੇ ਬਣਿਆ ਪਿਆ ਵਾ। ਜਿਸ ਤਰ੍ਹਾਂ ਇਹ ਬੱਸਾਂ ਪਿਛਲੇ 8-10 ਸਾਲਾਂ ਤੋਂ ਚੱਲੀਆਂ ਵਾ, ਖਾਸ ਕਰਕੇ ਉਦੋਂ ਤੋਂ ਬਾਅਦ ਲੋਕ ਕਾਫੀ ਤੰਗ ਆ ਔਰ ਲੋਕਾਂ ਨੂੰ ਹੁਣ ਸਮਝ ਨਹੀਂ ਆ ਰਹੀ ਵੀ ਅਪੀਲ ਕਿਹਨੂੰ ਕਰਨ। ਔਰ ਕਿਉਂਕਿ ਇਹਨਾਂ ਮਸਲਿਆਂ ਦੇ ਵਿੱਚ ਬਾਦਲ ਪਰਿਵਾਰ ਇਹਨਾਂ ਦੇ ਵਿੱਚ ਜੁੜਿਆ ਵਾ ਔਰ ਬਾਦਲ ਪਰਿਵਾਰ ਦਾ ਇੱਕ ਨੁਮਾਇੰਦਾ ਜਿਹੜਾ ਵਾ, ਬਾਦਲ ਪਰਿਵਾਰ ਦਾ ਮੈਂਬਰ ਜਿਹੜਾ ਵਾ ਉਸ ਕੇਂਦਰ ਸਰਕਾਰ ਦਾ ਨੁਮਾਇੰਦਾ ਵਾ। ਸੋ ਇਸ ਕਰਕੇ ਹਰਸਿਮਰਤ ਕੌਰ ਨੂੰ ਬੁਲਾ ਕੇ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਅੱਜ ਉੱਥੇ ਕੀ ਹੋ ਰਿਹਾ ਵਾ। ਮੇਰੇ ਖਿਆਲ ਉਹਨਾਂ ਨੇ ਇਹ ਹਾਲੇ ਤੱਕ ਸਹੀ ਤਰੀਕੇ ਨਾਲ ਪੁੱਛਿਆ ਨਹੀਂ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹ ਕੌਨਫਲਿਕਟ ਆਫ ਇੰਟਰਸਟ ਬੜਾ ਸੀਰੀਅਸ ਕੌਨਫਲਿਕਟ ਆਫ ਇੰਟਰਸਟ ਹੈ। ਔਰ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਕੱਲ੍ਹ ਇੱਕ ਹੋਰ ਡਿਵੈਲਪਮੈਂਟ ਇਹਦੇ 'ਤੇ ਹੋਈ ਆ, ਉਹ ਡਿਵੈਲਪਮੈਂਟ ਇਹ ਆ ਕਿ PRTC ਜਿਹੜੀ ਇੱਕ ਸਰਕਾਰੀ ਅਦਾਰਾ ਵਾ ਉਹਦੇ ਇੱਕ ਫੰਕਸ਼ਨ ਸੀਗਾ ਜਿਹਦੇ 'ਚ ਸੁਖਬੀਰ ਬਾਦਲ ਨੇ ਕਿਹਾ ਵਾ ਕਿ 250 ਨਵੀਆਂ ਬੱਸਾਂ PRTC ਦੀਆਂ ਐਡ ਹੋ ਰਹੀਆਂ ਵਾਂ, ਪਰ ਉਸ ਮੌਕੇ 'ਤੇ ਨਵੇਂ ਵਾਈਸ ਚੇਅਰਮੈਨ ਵੀ PRTC ਦੇ ਲਾਏ ਗਏ ਆ। ਔਰ ਜਿਹੜੇ ਵਾਈਸ ਚੇਅਰਮੈਨ ਲਾਏ ਗਏ ਆ ਉਹ ਇੱਕ ਸੁਖਬੀਰ ਸਿੰਘ ਬਾਦਲ ਦੇ ਨਿੱਜੀ ਸਾਥੀ ਨੇ, ਉਹਨਾਂ ਦੇ ਹਮਦਰਦ ਨੇ, ਉਹਨਾਂ ਦੀਆਂ ਜਿੰਨੀਆਂ ਇਲੈਕਸ਼ਨ ਰੈਲੀਜ਼ ਆ, ਇਲੈਕਸ਼ਨ ਕੈਂਪੇਨਸ ਆ, ਉਹਨਾਂ ਦੇ ਇੰਚਾਰਜ ਰਹੇ ਆ। ਸੋ ਇੱਕ ਤਰੀਕੇ ਨਾਲ ਉਹਨਾਂ ਦਾ ਆਪਣਾ ਉਹਨਾਂ ਨੇ ਖਾਸ ਬੰਦਾ PRTC ਦੇ ਵਿੱਚ ਵੀ ਲਾ ਦਿੱਤਾ ਔਰ ਨਾਲ ਉਹਨਾਂ ਕਿਹਾ ਵੀ PRTC ਦੀ ਬਹੁਤ ਤਰੱਕੀ ਹੋਊਗੀ। ਸੋ ਮੇਰਾ ਨਹੀਂ ਖਿਆਲ ਕਿ ਇਹੋ ਜਿਹਾ ਨੁਮਾਇੰਦਾ ਜਿਨ੍ਹਾਂ ਦਾ ਬੇਸਿਕ ਇੰਟਰਸਟ ਬਾਦਲ ਪਰਿਵਾਰ ਦੇ ਨਾਲ ਹੈ, ਸੁਖਬੀਰ ਸਿੰਘ ਬਾਦਲ ਦੇ ਨਾਲ ਹੈ, ਉਹ PRTC ਦੀ ਤਰੱਕੀ ਕੀ ਕਰਨਗੇ। ਉਹਨਾਂ ਨੂੰ ਜੇ ਉਹ ਔਰਬਿਟ ਰਿਜ਼ੋਰਟਸ ਦਾ ਵਾਈਸ ਚੇਅਰਮੈਨ ਲਾਉਂਦੇ ਤਾਂ ਉਹ ਸਮਝ ਆਉਂਦਾ ਸੀਗਾ। ਇੱਥੇ PRTC ਦੇ ਵਿੱਚ ਇੱਕ ਅਕਾਲੀ ਦਲ ਦਾ ਨੁਮਾਇੰਦਾ ਆਪਣਾ ਖਾਸ ਬੰਦਾ ਲਾਉਣ ਦੀ ਬਜਾਏ ਉੱਥੇ ਇੱਕ ਪ੍ਰੋਫੈਸ਼ਨਲ ਬੰਦਾ ਲਾਉਣਾ ਚਾਹੀਦਾ ਸੀਗਾ ਜਿਹੜਾ ਵਾਕਈ ਪ੍ਰਾਈਵੇਟ ਅਦਾਰਿਆਂ ਦੇ ਨਾਲ ਕੰਪੀਟ ਕਰਦਾ ਔਰ ਕੰਪੀਟ ਕਰਕੇ ਉਸ PRTC ਨੂੰ ਇੱਕ ਉੱਚੇ ਲੈਵਲ 'ਤੇ ਲੈ ਕੇ ਜਾਂਦਾ। ਸੋ ਇਹ ਬਿਲਕੁਲ ਜਿਹੜੇ ਤੁਸੀਂ ਗੱਲਾਂ ਕੀਤੀਆਂ ਵਾ ਇਹ ਠੀਕ ਆ, ਲੇਕਿਨ ਸੈਂਟਰਲ ਲੈਵਲ 'ਤੇ ਮੇਰੇ ਖਿਆਲ ਹਾਲੀ ਵੀ ਇਹ ਕਹਿਣਾ ਪਊਗਾ ਕਿ ਮੋਦੀ ਸਰਕਾਰ ਜਿਹੜੀ ਆ UPA ਸਰਕਾਰ ਨਾਲੋਂ ਕਿਤੇ ਜ਼ਿਆਦਾ ਵਿਜ਼ੀਬਲ ਆ ਔਰ ਸ਼ਾਇਦ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਹੁਣ ਤੱਕ ਦੀ ਕਾਰਗੁਜ਼ਾਰੀ ਉਹਨਾਂ ਦੀ ਜੇ ਬਹੁਤੀ ਚੰਗੀ ਨਹੀਂ ਤਾਂ ਚੰਗੀ ਜ਼ਰੂਰ ਹੈ। ਨੰਬਰ ਆਪਾਂ ਕਿੰਨੇ ਕੁ ਦਈਏ, ਮੇਰਾ ਖਿਆਲ ਆ ਕਰੀਬ 5-6 ਨੰਬਰ 'ਤੇ ਡੈਫੀਨੇਟਲੀ ਦੇਣੇ ਬਣਦੇ ਆ। ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਆਪਾਂ ਇਹ ਗੱਲਬਾਤ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ। ਹੁਣ ਬ੍ਰੇਕ ਦਾ ਸਮਾਂ, ਵੈਲਕਮ ਬੈਕ। ਬ੍ਰੇਕ ਤੋਂ ਬਾਅਦ ਤੁਹਾਡਾ ਹੈਲੋ ਗਲੋਬਲ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੀ ਸਰਕਾਰ ਦੇ ਰਾਜ ਪ੍ਰਬੰਧ ਦੀ ਪਿਛਲੇ 1 ਸਾਲ ਦੀ ਕਾਰਗੁਜ਼ਾਰੀ ਦੀ। ਕੁਝ ਸਾਡੇ ਸ਼ਰੋਤਾ ਇਸ ਵੇਲੇ ਸਾਡੇ ਨਾਲ ਜੁੜੇ ਆ ਔਰ ਦੇਖਦੇ ਹਾਂ ਉਹਨਾਂ ਦਾ ਇਸ ਮਸਲੇ 'ਤੇ ਕੀ ਨਜ਼ਰੀਆ ਵਾ, ਕੀ ਦ੍ਰਿਸ਼ਟੀਕੋਣ ਹੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹਰਪ੍ਰੀਤ ਸਿੰਘ ਬੋਲ ਰਿਹਾ ਜੀ, ਮੋਡੈਸਟੋ ਕੈਲੀਫੋਰਨੀਆ। ਹਾਂਜੀ ਹਰਪ੍ਰੀਤ ਸਿੰਘ ਜੀ, ਹਾਂਜੀ, ਮੈਂ ਪੁਆਇੰਟਸ ਦੇ ਮਸਲਿਆਂ ਦੇ ਕਹਿਣਾ ਚਾਹੂੰਗਾ ਕਿ ਮਾਰਕੀਟਿੰਗ ਲਈ ਮੇ ਬੀ 8-9 ਪੁਆਇੰਟਸ ਤੇ ਪਾਲਿਸੀ ਮੇਕਿੰਗ ਲਈ 5 ਪੁਆਇੰਟਸ। ਮਾਰਕੀਟਿੰਗ 8-9, ਪਾਲਿਸੀ ਮੇਕਿੰਗ 5, ਓਕੇ। ਹਾਂਜੀ, ਤੇ ਪਾਲਿਸੀ ਮੇਕਿੰਗ ਰਿਲੇਟਡ ਮੈਂ ਚੀਜ਼ ਕਹੂੰਗਾ ਕਿ ਠੀਕ ਆ, ਇਹਨਾਂ ਨੇ ਕੋਈ ਮਾੜੀ ਚੀਜ਼ ਜਾਂ ਮਤਲਬ ਪਾਲਿਸੀ ਮੇਕਿੰਗ ਦੇ ਇਲਾਵਾ ਕੋਈ ਐਕਸੈਪਸ਼ਨਲ ਚੀਜ਼ ਨਹੀਂ ਕੀਤੀ ਬਾਕੀਆਂ ਨਾਲੋਂ, ਕਿਉਂਕਿ ਪ੍ਰੋਬਲਮ ਹੋ ਰਹੀ ਆ ਕਿ ਕੈਪੀਟਲਿਸਟਿਕ ਸਿਸਟਮ ਆਪਾਂ ਪੋਲਿਸੀਜ਼ ਲਿਆ ਰਹੇ ਹਾਂ ਇੰਡੀਆ 'ਚ ਜੀ, ਪਰ ਮੇਨ ਫੋਕਸ ਕੋਈ ਵੀ ਨਹੀਂ ਕਰ ਰਿਹਾ ਕਿ ਇੱਕ ਕੈਪੀਟਲਿਸਟਿਕ ਸਿਸਟਮ ਚਲਾਉਣ ਲਈ ਤੁਹਾਡੇ ਕੋਲ ਜਿਹੜਾ ਤੁਹਾਡਾ ਫਾਊਂਡੇਸ਼ਨ ਹੈਗੇ ਆ ਕਿ ਜਿਸ ਤਰ੍ਹਾਂ ਤੁਹਾਡੇ ਸੋਸ਼ਲ ਸਿਕਿਉਰਿਟੀਜ਼ ਹੈਗੀਆਂ ਵਾ ਜਾਂ ਤੁਹਾਡੀ ਪ੍ਰੋਟੈਕਸ਼ਨ ਆਫ ਪਬਲਿਕ ਰਾਈਟਸ ਹੈਗੇ ਆ, ਉਹੋ ਜਿਹੇ ਤੁਹਾਡੇ ਸਿਸਟਮ ਸਟਰੋਂਗ ਨਹੀਂ ਹੈਗੇ, ਤੇ ਜਦੋਂ ਤੱਕ ਤੁਸੀਂ ਇਹ ਪਾਲਿਸੀਆਂ ਦਾ ਫਾਇਦਾ ਕੋਈ ਨਹੀਂ ਲੈ ਪਾਓਗੇ, ਸਿਰਫ ਇੱਕ ਜਣੇ ਨੂੰ ਪਾਲਿਸੀਆਂ ਦਾ ਫਾਇਦਾ ਹੋ ਸਕਦਾ ਵਾ, ਜਿਹੜੇ ਕੋਈ ਅਪਰ ਟੂ ਅਪਰ ਕਲਾਸ ਹੋਊਗੀ ਉਹਨਾਂ ਲਈ ਮੇ ਬੀ ਅਮੈਰੀਕਾ ਇੰਡੀਆ 'ਚ ਬਣ ਸਕਦੀ ਆ, ਪਰ ਜਦੋਂ ਤੱਕ ਤੁਸੀਂ ਫਾਊਂਡੇਸ਼ਨ ਨਹੀਂ ਕਲੀਅਰ ਆਪਣੀ ਕਰੋਗੇ, ਜਦੋਂ ਤੱਕ ਮੇਰੇ ਖਿਆਲ ਤੋਂ ਮਿਡਲ ਕਲਾਸ ਨੂੰ ਸ਼ਾਇਦ ਨਹੀਂ ਹੋ ਸਕਦਾ। ਬਿਲਕੁਲ ਹਰਪ੍ਰੀਤ ਜੀ, ਤੁਸੀਂ ਪਾਲਿਸੀ ਮੇਕਿੰਗ ਲਈ ਉਹਨਾਂ ਨੂੰ ਕਿਹਾ ਵੀ ਕਰੀਬ 5 ਕੁ ਨੰਬਰ ਦੇ ਸਕਦੇ ਹਾਂ, ਪਰ ਇਨਫੋਰਸਮੈਂਟ 'ਤੇ ਕਿੰਨੇ ਨੰਬਰ ਦਓਗੇ? ਇਨਫੋਰਸਮੈਂਟ 'ਤੇ ਵੀ ਮੈਂ 5 ਨੰਬਰ ਦਊਂਗਾ ਮੈਂ। ਪਰ ਫਿਰ ਤੁਸੀਂ ਇੱਕ ਪਾਸੇ ਤੁਸੀਂ ਉਹਨਾਂ ਨੂੰ 5 ਨੰਬਰ ਦਿੰਦੇ ਜੇ ਇਨਫੋਰਸਮੈਂਟ 'ਤੇ, ਫਿਰ ਕਹਿੰਦੇ ਜੇ ਵੀ ਕਿਉਂਕਿ ਪਬਲਿਕ ਸਿਸਟਮ ਸਾਡੇ ਕਮਜ਼ੋਰ ਆ, ਸੋ ਇਸ ਕਰਕੇ ਪਾਲਿਸੀ ਜਿਹੜੀ ਆ ਉਹ ਇੰਪਲੀਮੈਂਟ ਇੱਕ ਤਰੀਕੇ ਨਾਲ ਨਹੀਂ ਹੋਈ ਆ, ਤੁਸੀਂ ਇਹ ਨਹੀਂ ਕਹਿਣਾ ਚਾਹੁੰਦੇ? ਨਹੀਂ, ਮੈਂ ਉਹ ਹੀ ਕਹਿਣਾ ਚਾਹੁੰਦਾ ਕਿ ਫਾਊਂਡੇਸ਼ਨ ਉਹਨਾਂ ਨੂੰ ਪਹਿਲੇ ਧਿਆਨ ਦੇਣਾ ਪੈਣਾ ਵਾ ਕਿ ਇਹ ਪਾਲਿਸੀਜ਼ ਲਈ ਤੁਸੀਂ ਇੱਕ, ਕਿਉਂਕਿ ਇਹ ਪਾਲਿਸੀ ਇੰਪਲੀਮੈਂਟ ਕਰ ਰਹੇ ਹੋ ਕਿ ਇੱਕ ਪੂਰਾ ਬੰਦੇ ਦੀ ਲਾਈਫ ਥਰੂ ਤੁਸੀਂ ਮਤਲਬ ਉਹਦੇ ਇਹੋ ਜਿਹੇ ਤੁਸੀਂ ਸਿਸਟਮ ਕ੍ਰੀਏਟ ਕਰਦੇ ਹੋ ਕਿ ਐਟਲੀਸਟ ਜੋ ਗੌਰਮੈਂਟ ਦਾ ਪਾਰਟ ਆ ਉਹ ਤੁਸੀਂ ਕੰਪਲੀਟ ਕਰਦੇ ਹੋ ਥਰੂ ਸੋਸ਼ਲ ਸਿਕਿਉਰਿਟੀ, ਕਿ ਜੋਬ ਬਾਅਦ ਕੀ ਹੋਊਗਾ, ਰਿਟਾਇਰਮੈਂਟ 'ਚ ਕਿਸ ਤਰ੍ਹਾਂ
ਮਤਲਬ ਉਹ ਬੰਦਾ ਟੇਕ ਕੇਅਰ ਕਰੂਗਾ ਜਿਹੜਾ ਬੜਾ ਵੈਲਿਡ ਪੁਆਇੰਟ ਹੈ ਬਹੁਤ ਵੈਲਿਡ ਪੁਆਇੰਟ ਹੈ ਹਰਪ੍ਰੀਤ ਜੀ ਸੋਸ਼ਲ ਸਿਕਿਉਰਿਟੀ ਤੇ ਸਾਨੂੰ ਡੈਫੀਨਿਟਲੀ ਮਿਹਨਤ ਕਰਨੀ ਪਊਗੀ ਅਦਰਵਾਈਜ਼ ਤੁਸੀਂ ਐਵੇਂ ਹਵਾ 'ਚ ਤੀਰ ਮਾਰੀ ਜਾਓਗੇ ਤਾਂ ਉਹਦਾ ਕੋਈ ਬਹੁਤਾ ਫਾਇਦਾ ਨਹੀਂ ਗਾ ਜਿਹਨਾਂ 'ਚ ਤੱਕ ਪੁਰਾਣੇ ਜਿਹੜੇ ਬੇਸਿਕ ਸਿਸਟਮਸ ਆ ਐਜੂਕੇਸ਼ਨ ਸਿਸਟਮ ਹੈਲਥ ਸਿਸਟਮ ਜਾਂ ਹੋਰ ਜਿਹੜਾ ਕੋਈ ਜੋਬ ਓਰੀਐਂਟਡ ਸਿਸਟਮ ਜਾਂ ਇੱਕ ਮਿਨੀਮਮ ਵੇਜ ਦਾ ਸਿਸਟਮ ਜਿਹਨਾਂ 'ਚ ਤੱਕ ਇਹਦੇ 'ਚ ਬਿਹਤਰੀ ਨਹੀਂ ਲਿਆਓਗੇ ਤਾਂ ਮੇਰੇ ਖਿਆਲ ਜਿਹੜੀਆਂ ਉੱਤੋਂ ਬਾਕੀ ਪੋਲਿਸੀਜ਼ ਆ ਉੱਤੇ ਉੱਤੇ ਰਹਿ ਜਾਣਗੀਆਂ ਬਹੁਤ ਬਹੁਤ ਧੰਨਵਾਦ ਇੱਕ ਹੋਰ ਸੱਜਣ ਸਾਡੇ ਨਾਲ ਨੇ ਦੇਖਦੇ ਉਹਨਾਂ ਦਾ ਕੀ ਕਹਿਣਾ ਵਾ ਹੈਲੋ ਹਾਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਮੈਂ ਕਿਰਨਜੀਤ ਸਿੰਘ ਗੁਮਟਾਲਾ ਬੋਲ ਹਾਂਜੀ ਹਾਂਜੀ ਗੁਮਟਾਲਾ ਜੀ ਇਨਫੈਕਟ ਮੈਂ ਤੁਹਾਡਾ ਨਜ਼ਰੀਆ ਜ਼ਰੂਰ ਸੁਣਨਾ ਚਾਹੁੰਦਾ ਕਿਉਂਕਿ ਤੁਸੀਂ ਕਾਫੀ ਐਨਾਲਿਟੀਕਲ ਵਿਊਜ਼ ਆਪਣੇ ਦਿੰਦੇ ਜੇ ਤੁਹਾਡਾ ਕੀ ਨਜ਼ਰੀਆ ਵਾ ਨਰਿੰਦਰ ਮੋਦੀ ਸਰਕਾਰ ਦਾ ਮੇਰਾ ਨਜ਼ਰੀਆ ਆ ਵੀ ਚੋਣਾਂ ਤੋਂ ਪਹਿਲਾਂ ਕੁਲਦੀਪ ਨਹੀਂ ਹੋਈਆਂ ਦੇਹੀ ਇਸ ਬੰਦੇ ਨੂੰ ਵੋਟਾਂ ਨਾ ਪਾਇਓ ਇਹ ਦੇਸ਼ ਤੋਂ ਟੋਟੇ ਟੋਟੇ ਕਰਾ ਦੂਗਾ ਜੀ ਕਿਉਂਕਿ ਇਹ ਫਿਰਕਾ ਪਰਸਤ ਬੰਦਾ ਹੈਗਾ ਇਹ ਚੋਣਾਂ ਤੋਂ ਪਹਿਲਾਂ ਮੈਂ ਇੰਡੀਆ 'ਚ ਸਾਂ ਉਦੋਂ ਟੀ ਵੀ 'ਤੇ ਬਹਿਸ 'ਚ ਕੁਲਦੀਪ ਨਹੀਂ ਹੋਈ ਕਹਿੰਦੇ ਰਹੇ ਜੀ ਇਸ ਬੰਦੇ ਨੇ ਜਿਹੜਾ ਵਾ ਇਹ ਦੇਸ਼ ਨੂੰ ਫਿਰਕਾ ਪ੍ਰਸਤੀ ਨੂੰ ਉਤਸ਼ਾਹਿਤ ਕੀਤਾ ਵਾ ਅਤੇ ਨੰਬਰ ਦੋ ਇਹ ਸਰਕਾਰ ਆਈ ਸੀ ਵੀ ਅਸੀਂ ਕਰਪਸ਼ਨ ਰੋਕਾਂਗੇ ਜੀ ਘੁਟਾਲੇ ਰੋਕ ਲੇਕਿਨ ਕਰਪਸ਼ਨ ਦੇ ਖਿਲਾਫ਼ ਜੋ ਅੰਨਾ ਹਜ਼ਾਰੇ ਨੇ ਮੂਵਮੈਂਟ ਚਲਾਈ ਸੀਗੀ ਜੀ ਉਹ ਇਹਨਾਂ ਨੇ ਅਜੇ ਤੱਕ ਕਾਨੂੰਨ ਬਣਾਇਆ ਨਹੀਂ ਕਿਰਨ ਬੇਦੀ ਯਾਰਾ ਵਗੈਰਾ ਜਿਹੜੇ ਇਹ ਸਾਰੇ ਉਹ ਬੰਦੇ ਨੇ ਜਿਹੜੇ ਕਰਪਸ਼ਨ ਦੇ ਖਿਲਾਫ਼ ਸਨ ਸਿੰਗਲ ਵਿੱਚ ਇਸ ਵੇਲੇ ਸਭ ਤੋਂ ਘੱਟ ਕਰਪਸ਼ਨ ਆ ਅਮਰੀਕਾ ਨਾਲੋਂ ਵਧੀਆ ਕਾਨੂੰਨ ਆ ਜੀ ਇਹਨਾਂ ਨੇ ਕੱਖ ਨਹੀਂ ਕੀਤਾ ਵਾਅਦਾ ਕੀਤਾ ਸੀ ਵੀ ਅਸੀਂ ਕਰਪਸ਼ਨ ਦੇ ਖਿਲਾਫ਼ ਲਾਵਾਂਗੇ ਚਾਹੀਦਾ ਸੀ ਆਉਂਦਿਆਂ ਪਹਿਲਾਂ ਬੇਲੇ ਪਾਸ ਕਰਦੇ ਸੀ ਕਰਪਸ਼ਨ ਦੇ ਖਿਲਾਫ਼ ਕਰਦੇ ਨੰਬਰ ਦੋ ਇਹਨਾਂ ਨੇ ਇਹ ਕਿਹਾ ਸੀ ਮਾਂ ਬੇਟੇ ਦੀ ਸਰਕਾਰ ਆਪ ਇਹਨਾਂ ਨੇ ਪਰਿਵਾਰਵਾਦ ਸਾਰਾ ਵਾੜਿਆ ਇਹਨਾਂ ਨੇ ਸਾਰਿਆਂ ਨੇ ਅਗਲੀ ਗੱਲ ਆ ਵੀ ਨਹੀਂ ਪਰਿਵਾਰਵਾਦ ਕਿਵੇਂ ਵਾੜਿਆ ਉਹਨਾਂ ਨੇ ਗੁਮਟਾਲਾ ਜੀ ਪਰਿਵਾਰਵਾਦ ਕਿਵੇਂ ਵਾੜਿਆ ਇਹਨਾਂ ਨੇ ਦੇਖੋ ਵੀ ਆ ਸੁਖਬੀਰ ਬਾਦਲ ਦਾ ਹਰਸਿਮਰਤ ਕੌਰ ਰੱਖਿਆ ਫਿਰ ਇਹਨਾਂ ਨੇ ਆਹ ਚੋਣਾਂ ਵੇਖੋ ਇਹਨਾਂ ਨੇ ਸਾਡੇ ਵਿਦੇਸ਼ ਮੰਤਰੀ ਇਹਦੀ ਭੈਣ ਨੇ ਉੱਥੇ ਚੋਣ ਲੜੀ ਹਰਿਆਣੇ ਵਿੱਚ ਜੇ ਤੁਸੀਂ ਸਾਰਾ ਡਾਟਾ ਇਕੱਠਾ ਕਰੋ ਕਿ ਸਾਰੇ ਜਿੰਨੇ ਮੰਤਰੀ ਉਹਨਾਂ ਦੀ ਬੈਕਗਰਾਉਂਡ ਕਿਸੇ ਨਾ ਕਿਸੇ ਵੱਡੇ ਲਈ ਜੁੜੀ ਹੋਈ ਆ ਤਾਰ ਜੁੜੀ ਹੋਈ ਆ ਸਾਰੀ ਜੇ ਇਹਨਾਂ ਦੀ ਬੈਕਗਰਾਉਂਡ ਮੰਤਰੀਆਂ ਦੀ ਦੇਖੋ ਇਹ ਸਾਰੇ ਕਿਸੇ ਨਾ ਕਿਸੇ ਪੋਲੀਟੀਕਲ ਬੰਦੇ ਨਾਲ ਜੁੜੇ ਆ ਬੀਜੇਪੀ ਦੇ ਨਾਲ ਅੱਛਾ ਅਗਲੀ ਵੀ ਅਮਰੀਕਾ ਦੇ ਵਿੱਚ ਜੋ ਸਿਸਟਮ ਹੈ ਵਧੀਆ ਸਿਸਟਮ ਨੇ ਇਹਨਾਂ ਨੇ ਕੋਈ ਨਹੀਂ ਕੀਤਾ ਨਾ ਵੀ ਆਈ ਪੀ ਕਲਚਰ ਇਹਨਾਂ ਨੇ ਅੱਗੇ ਨੂੰ ਵਧਾਇਆ ਸਗੋਂ ਜਦਕਿ ਅਮਰੀਕਾ ਦੇ ਵਿੱਚ ਵੀ ਆਈ ਪੀ ਲੋਕ ਨੇ ਨਾ ਕਿ ਇੱਥੇ ਕੋਈ ਮੰਤਰੀ ਆ ਇੱਥੇ ਗਵਰਨਰ ਜੀ ਗੁਮਟਾਲਾ ਜੀ ਮੈਂ ਤੁਹਾਨੂੰ ਵਿੱਚ ਟੋਕ ਰਿਹਾ ਨਹੀਂ ਤੇ ਬਹੁਤ ਜ਼ਿਆਦਾ ਇਸ਼ੂਜ਼ ਹੋ ਜਾਣੇ ਆ ਬੰਦਾ ਫਿਰ ਸਾਰਿਆਂ ਨੂੰ ਟਰੈਕ ਨਹੀਂ ਰੱਖ ਸਕੂਗਾ ਬਿਲਕੁਲ ਮੇਰੇ ਖਿਆਲ ਤੁਸੀਂ ਜਿਹੜੀ ਪਹਿਲੀ ਗੱਲ ਕੀਤੀ ਆ ਕਿ ਲੋਕ ਕਹਿੰਦੇ ਸੀਗੇ ਵੀ ਇਹਨਾਂ ਨੂੰ ਜੇ ਸੱਤਾ 'ਚ ਆ ਗਏ ਤਾਂ ਮੁਲਕ ਨੂੰ ਤੋੜ ਦੇਣਗੇ ਇਹੋ ਜਿਹੀ ਕੋਈ ਗੱਲ ਨਹੀਂ ਹੋ ਰਹੀ ਇਨਫੈਕਟ ਹੁਣ ਤੱਕ ਜਿਹੜੇ ਉਹਨਾਂ ਨੇ ਕਦਮ ਚੁੱਕੇ ਆ ਇੱਕ ਤਰੀਕੇ ਨਾਲ ਮੁਲਕ ਨੂੰ ਸਟਰੈਂਥਨ ਕਰਨ ਦੇ ਕਦਮ ਚੁੱਕੇ ਆ ਇਹ ਠੀਕ ਆ ਕਿ ਕੋਈ ਉਹਨਾਂ ਦੇ ਜਿਹੜੇ ਆ ਕਈ ਔਰਗਨਾਈਜੇਸ਼ਨ ਜਿਹੜੀਆਂ ਜਿਹਨਾਂ ਦੇ ਨਾਲ ਬੀਜੇਪੀ ਦਾ ਸੰਪਰਕ ਆ ਸੰਬੰਧ ਆ ਉਹ ਜ਼ਰੂਰ ਕੋਈ ਬਿਆਨ ਇਹੋ ਜਿਹੇ ਦਿੰਦੇ ਰਹੇ ਆ ਜਿਹਨਾਂ ਕਰਕੇ ਘੱਟ ਗਿਣਤੀਆਂ ਦੇ ਵਿੱਚ ਇੱਕ ਭੈ ਜਿਹਾ ਪੈਦਾ ਹੋਇਆ ਪਰ ਉਸ ਤੋਂ ਬਾਅਦ ਤਿੰਨ ਚਾਰ ਮਸਲਿਆਂ ਦੇ ਵਿੱਚ ਉਹਨਾਂ ਨੇ ਜੋ ਕੋਸ਼ਿਸ਼ ਕਰਨੀ ਚਾਹੀਦੀ ਸੀ ਉਹ ਨਹੀਂ ਕੀਤੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਜਿਹੋ ਜਿਹੇ ਕਦਮ ਚੁੱਕਣੇ ਚਾਹੀਦੇ ਸੀਗੇ ਠੀਕ ਆ ਇੱਕ ਬਲੈਕ ਮਨੀ ਰੋਕਣ ਵਾਸਤੇ ਹੁਣ ਬਿੱਲ ਜ਼ਰੂਰ ਲਿਆਉਂਦਾ ਵਾ ਬਾਹਰੋਂ ਬਲੈਕ ਮਨੀ ਲਿਆਉਣ ਵਾਸਤੇ ਬਿੱਲ ਜ਼ਰੂਰ ਲਿਆਉਂਦਾ ਵਾ ਪਰ ਗ੍ਰਾਸ ਰੂਟਸ ਲੈਵਲ 'ਤੇ ਜਿਹੋ ਜਿਹੇ ਕਦਮ ਚੁੱਕਣੇ ਚਾਹੀਦੇ ਸੀਗੇ ਉਹ ਸ਼ਾਇਦ ਨਹੀਂ ਚੁੱਕੇ ਗਏ ਇਸੇ ਤਰ੍ਹਾਂ ਹੀ ਵੀ ਆਈ ਪੀ ਕਲਚਰ ਨੂੰ ਖਤਮ ਕਰਨ ਲਈ ਵੀ ਕੋਈ ਇਸ ਵੇਲੇ ਕਦਮ ਨਹੀਂ ਚੁੱਕਿਆ ਇਹ ਵੀ ਉਸੇ ਤਰ੍ਹਾਂ ਹੀ ਗੱਡੀਆਂ ਇਸੇ ਤਰ੍ਹਾਂ ਹੀ ਵੀ ਆਈ ਪੀ ਕਲਚਰ ਜਿਹੜਾ ਵਾ ਲਾਲ ਬੱਤੀਆਂ ਵਗੈਰਾ ਵਗੈਰਾ ਉਸੇ ਤਰ੍ਹਾਂ ਹੀ ਆ ਮੈਂ ਪਰਿਵਾਰਵਾਦ ਦੇ ਮਸਲੇ 'ਤੇ ਤੁਹਾਡੇ ਨਾਲ ਸਹਿਮਤ ਨਹੀਂ ਇਹ ਠੀਕ ਆ ਕਿ ਕੋਈ ਉਹਨਾਂ ਦੀਆਂ ਜਿਹੜੀਆਂ ਐਸੋਸੀਏਟ ਪਾਰਟੀਜ਼ ਆ ਜਿਵੇਂ ਪੰਜਾਬ ਦੇ ਵਿੱਚ ਅਕਾਲੀ ਦਲ ਆ ਉਹਨਾਂ ਦੇ ਵਿੱਚ ਪਰਿਵਾਰਵਾਦ ਜ਼ਰੂਰ ਆ ਔਰ ਉਹਨਾਂ ਤੋਂ ਆਪਣੇ ਆਪ ਨੂੰ ਉਹਨਾਂ ਨੇ ਡਿਸਟੈਂਸ ਨਹੀਂ ਕੀਤਾ ਆਪਣੇ ਆਪ ਨੂੰ ਦੂਰ ਨਹੀਂ ਕੀਤਾ ਲੇਕਿਨ ਬੀਜੇਪੀ ਦੇ ਵਿੱਚ ਉਹੋ ਜਿਹਾ ਪਰਿਵਾਰਵਾਦ ਜਿਹੜਾ ਬਾਕੀ ਪਾਰਟੀਆਂ ਦੇ ਵਿੱਚ ਨਜ਼ਰ ਆਉਂਦਾ ਸੀ ਉਹ ਮੇਰੇ ਖਿਆਲ ਘੱਟ ਆ ਜੇ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਬਿਲਕੁਲ ਖਤਮ ਆ ਲੇਕਿਨ ਉਹ ਅੱਗੇ ਨਾਲੋਂ ਕਾਫੀ ਘੱਟ ਆ ਜਿਹੜਾ ਅਕਾਲੀ ਦਲ ਵਰਗੀਆਂ ਪਾਰਟੀਆਂ ਦੇ ਵਿੱਚ ਮੇਰੇ ਖਿਆਲ ਉਹਦੇ 'ਤੇ ਤਾਂ ਆਫਟਰ ਆਲ ਉਹਨਾਂ ਪਾਰਟੀਆਂ ਦਾ ਆਪਣਾ ਇਸ਼ੂ ਹੁੰਦਾ ਵਾ ਉਹਨਾਂ ਨਾਲ ਐਸੋਸੀਏਸ਼ਨ ਜ਼ਰੂਰ ਉਹਨਾਂ ਦੀ ਹੈ ਪਰ ਉਹਨਾਂ ਦਾ ਉਹਦੇ ਵਿੱਚ ਪਰਿਵਾਰਵਾਦ ਦੇ ਵਿੱਚ ਕੋਈ ਲੈਣਾ ਦੇਣਾ ਮੇਰੇ ਖਿਆਲ ਭਾਜਪਾ ਦਾ ਕੋਈ ਬਹੁਤਾ ਨਹੀਂ ਇਹ ਜ਼ਰੂਰ ਹੋ ਸਕਦਾ ਵੀ ਭਾਜਪਾ ਆਪਣਿਆਂ ਨੂੰ ਅੱਡ ਕਰ ਲਵੇ ਉਹ ਉਹਨਾਂ ਨੇ ਨਹੀਂ ਕੀਤਾ ਜੇ ਉੱਥੋਂ ਤੱਕ ਇਸ ਇਸ਼ੂ ਤੱਕ ਇਸ ਇਸ਼ੂ ਕਰਕੇ ਤੁਸੀਂ ਉਹਨਾਂ ਨੂੰ ਫਾਲਟ ਕਰਨਾ ਚਾਹੁੰਦੇ ਜੋ ਨੁਕਸ ਕੱਢਣਾ ਚਾਹੁੰਦੇ ਤਾਂ ਉਹ ਜ਼ਰੂਰ ਕੱਢ ਸਕਦੇ ਜੀ ਫਿਰ ਵੀ ਗੁਮਟਾਲਾ ਜੀ ਤੁਸੀਂ ਆ ਜਿਹੜੇ ਬੜੇ ਐਨਾਲਿਟੀਕਲ ਤਰੀਕੇ ਨਾਲ ਇਸ਼ੂਜ਼ ਲਿਆਉਂਦੇ ਬਹੁਤ ਬਹੁਤ ਧੰਨਵਾਦ ਇੱਕ ਹੋਰ ਦੇਖਦੇ ਹਾਂ ਸੱਜਣ ਸਾਡੇ ਨਾਲ ਜਿਹੜੇ ਜੁੜੇ ਆ ਉਹ ਕੀ ਕਹਿਣਾ ਚਾਹੁੰਦੇ ਉਸ ਤੋਂ ਬਾਅਦ ਫਿਰ ਇੱਕ ਛੋਟੀ ਜੀ ਬ੍ਰੇਕ ਲਵਾਂਗੇ ਹੈਲੋ ਹਾਂ ਜੀ ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਜੀ ਹਾਂ ਜੀ ਸੰਧੂ ਸਾਹਿਬ ਮੈਂ ਇੱਕ ਦੋ ਬੇਨਤੀਆਂ ਮੇਰੀਆਂ ਆਪਣੇ ਨੂੰ ਇੰਟਰੋਡਿਊਸ ਕਰ ਲਓ ਪਹਿਲਾਂ ਹਾਂ ਜੀ ਸੋਰੀ ਮੈਂ ਲਵ ਸਿੰਘ ਬੋਲ ਰਿਹਾ ਗਿੱਲ ਹਾਂ ਜੀ ਲਵ ਸਿੰਘ ਜੀ ਕਿੱਥੋਂ ਬੋਲ ਰਹੇ ਜੇ
ਕੈਨੇਡਾ ਤੋਂ ਜੀ। ਕੈਨੇਡਾ ਕਿਹੜੀ ਜਗ੍ਹਾ? ਟੋਰਾਂਟੋ। ਟੋਰਾਂਟੋ ਤੋਂ, ਹਾਂਜੀ ਲਾਭ ਸਿੰਘ ਜੀ ਦੱਸੋ ਕੀ ਕਹਿਣਾ ਚਾਹੁੰਦੇ ਜੀ? ਅੱਛਾ ਜੀ, ਬੇਨਤੀ ਹੈ ਵੀ ਇਹਨਾਂ ਨੇ ਇਲੈਕਸ਼ਨਾਂ ਵੇਲੇ ਮੁੱਦਾ ਉਠਾਇਆ ਸੀ ਆਹ ਜੀ, ਇਹਨਾਂ ਨੇ ਸਰਕਾਰ ਨੇ ਕਾਂਗਰਸ ਸਰਕਾਰ ਨੇ 7 ਸਾਲ ਰਾਜ ਕੀਤਾ, 60 ਸਾਲ ਨਹੀਂ ਕੀਤਾ ਇਹਨਾਂ ਨੇ, 50 ਸਾਲ ਕੀਤਾ। ਪਹਿਲੀ ਗੱਲ ਤਾਂ ਇਹ, ਕਿਉਂਕਿ 5 ਸਾਲ ਕੀਤਾ ਇਹਨਾਂ ਨੇ ਭਾਜਪਾ ਨੇ, 6 ਸਾਲ, 4 ਸਾਲ ਹੋਰ ਵੀ ਕਿਸੇ ਨੇ ਸਾਲ ਕੀਤਾ, ਕਿਸੇ ਨੇ 6 ਮਹੀਨੇ, ਕਿਸੇ ਨੇ 9 ਮਹੀਨੇ, ਠੀਕ ਆ, 50 ਸਾਲ ਕੀਤਾ। 50 ਸਾਲਾਂ ਦੇ ਵਿੱਚ ਉਸ ਮੌਕੇ ਜਦੋਂ ਮੁਲਕ ਆਜ਼ਾਦ ਹੋਇਆ ਸੀਗਾ, ਇਹ ਤੁਹਾਨੂੰ ਸ਼ਾਇਦ ਥੋੜ੍ਹਾ ਬਹੁਤਾ ਪਤਾ ਹੋਊ, ਸਾਨੂੰ ਪੂਰਾ ਪਤਾ ਵੀ ਕਿੰਨਾ ਮੁਲਕ ਉਸ ਮੌਕੇ ਗਿਰਿਆ ਸੀਗਾ, ਕਿੰਨਾ ਮੁਲਕ ਵਿਚਾਰਾ ਗਰੀਬ ਸੀਗਾ। ਮੈਂ ਕਹਿੰਦਾ ਰੋਟੀ ਖਾਣ ਨੂੰ ਕਿਹਨੂੰ ਮਿਲਦੀ ਦੀ ਸੀਗੀ, ਅੱਧੇ ਲੋਕ, ਬਾਕੀ ਉਹ ਭਾਈ ਸਾਹਿਬ ਨੇ ਜਿਹੜੀ ਗੱਲ ਕਹੀ, ਅੱਧੇ ਲੋਕ ਭੁੱਖੇ ਸੌਂਦੇ ਸੀਗੇ ਜੀ। ਅਤੇ ਜਿਹੜੀਆਂ ਸੜਕਾਂ ਬਿਲਕੁਲ ਹੁੰਦੀਆਂ ਨਹੀਂ ਸੀਗੀਆਂ, ਡੰਡੀਆਂ ਹੁੰਦੀਆਂ ਸੀਗੀਆਂ, ਰੇਤਾ ਪਰ ਜੰਗਲ ਹੁੰਦੇ ਸੀਗੇ, ਬੁਰਾ ਹਾਲ ਮੌਕੇ ਦਿਹਾੜੇ ਸੀ ਲੋਕਾਂ ਦੇ। ਅਤੇ ਜਿਹੜੀ ਪੋਲੀ ਬਹੁਤ ਹੁੰਦੀ ਸੀ, ਇਹੋ ਜਿਹੇ ਹਾਲਾਤ ਸੀਗੇ, ਕੱਚੇ ਘਰ ਹੁੰਦੇ ਸੀ ਲੋਕਾਂ ਦੇ ਕੋਲ, ਰੇਡੀਓ ਟੀ ਵੀ ਕੁਛ ਨਹੀਂ ਸੀ ਹੁੰਦਾ, ਕਿਸੇ ਟਾਵੇ ਕੋਲ ਰੇਡੀਓ ਹੁੰਦਾ, ਕਿਸੇ ਟਾਵੇ ਕੋਲ ਦੂਜਾ ਸਾਈਕਲ ਹੁੰਦਾ ਸੀ, ਕਿਸੇ ਟਾਵੇ ਕੋਲ ਪਿੰਡ ਦੇ ਵਿੱਚ ਜੀ ਆਹ ਹਾਲ ਸੀਗੇ। ਅਤੇ ਅੱਜ ਕਾਰਾਂ ਮੋਟਰਾਂ ਕੀ ਕੁਛ ਆ, ਬਿਲਡਿੰਗਾਂ ਕਿੰਨੀਆਂ, ਕੱਚੇ ਘਰ ਹੁੰਦੇ ਸੀਗੇ ਲੋਕਾਂ ਦੇ, ਕਿਸੇ ਦਾ ਕਮਰੇ ਦਾ, ਕਿਸੇ ਦੋ ਕਮਰੇ, ਕਿਸੇ ਚੌਲਾ ਜੀ, ਇਹ ਹਾਲ ਹੁੰਦੇ ਸੀਗੇ। ਅਤੇ ਇਹ ਕਿਵੇਂ ਕਹਿ ਸਕਦੇ ਵੀ ਤਬਾਹ ਹੋ ਗਿਆ ਜੀ, ਆਪਣਾ ਹਿੰਦੁਸਤਾਨ ਇਹਨਾਂ ਤਬਾਹ ਕਰਤਾ? ਪਹਿਲੀ ਗੱਲ ਤਾਂ ਇਹ ਹੈਗੀ ਆ, ਇਹਦੇ ਜਿਹੜੇ ਚੋਣ ਪ੍ਰਚਾਰਾਂ ਦੇ ਵਿੱਚ ਇਹਨੇ ਕਿਹਾ ਸੀ ਮੈਂ ਆਹ ਕਰੂੰ, ਉਹਦੇ 'ਚੋਂ ਇੱਕ ਵੀ ਇਹਨੇ ਵਾਅਦਾ ਨਹੀਂ ਅਜੇ ਤੱਕ ਪੂਰਾ ਕੀਤਾ। ਅੱਜ ਮੈਂ ਸਵੱਛ ਭਾਰਤ ਬਣਾਤਾ, ਅੱਜ ਮੈਂ ਫਲਾਨਾ ਕਰਤਾ, ਮੈਂ ਲੋਕਾਂ ਦੇ ਵਿੱਚ ਵੀਡੀਓ ਦੇ ਸਾਹਮਣੇ ਲਿਆ ਕੇ ਦੱਸਦਾ, ਬੰਦੇ ਖੜੇ ਕਰਕੇ ਵੱਡੇ ਲੀਡਰ 'ਤੇ ਕਰਤਾ ਜੀ, ਅਸੀਂ ਹਿੰਦੁਸਤਾਨ ਦੇ ਵਿੱਚ ਆਹ ਚਲਾਤਾ, ਅਸੀਂ ਕਿਵੇਂ ਭਰੂਣ ਹੱਤਿਆ ਦਾ। ਲਾਭ ਸਿੰਘ ਜੀ ਬਿਲਕੁਲ ਸਹੀ ਸਹੀ ਤੁਸੀਂ ਫਰਮਾਇਆ ਕਿ ਪਿਛਲੀਆਂ ਸਰਕਾਰਾਂ ਦੀ ਆਲੋਚਨਾ ਕਰਨੀ ਸੌਖੀ ਹੁੰਦੀ ਆ, ਜੋ ਕੁਝ ਇੰਡੀਪੈਂਡੈਂਸ ਤੋਂ ਬਾਅਦ ਹੋਇਆ। ਦੇਖੋ ਅੰਗਰੇਜ਼ਾਂ ਵੇਲੇ ਵੀ ਮੁਲਕ ਦੀ ਕਾਫੀ ਹੱਦ ਤੱਕ ਤਰੱਕੀ ਹੋਈ ਸੀਗੀ, ਇਹਦੇ 'ਚ ਆਪਾਂ ਐਵੇਂ ਉਹ ਵੀ ਨਕਾਰ ਦੀ, ਉਹ ਵੀ ਸਹੀ ਨਹੀਂ। ਫੋਰ ਐਗਜ਼ਾਮਪਲ ਸੜਕਾਂ 'ਤੇ ਮੈਂ ਮੰਨਦਾ ਵਾਂ ਵੀ ਬਹੁਤ ਚੰਗੀਆਂ ਨਹੀਂ ਸਨ, ਪਰ ਰੇਲਵੇ ਦੀ ਤਰੱਕੀ ਜਿਹੜੀ ਆ ਅੰਗਰੇਜ਼ਾਂ ਵੇਲੇ ਬਹੁਤ ਹੋਈ ਸੀਗੀ। ਇਨਫੈਕਟ ਅਸੀਂ ਉਸ ਤੋਂ ਬਾਅਦ ਜਿਹੋ ਜਿਹੀ ਇੰਪਰੂਵਮੈਂਟ ਕਰਨੀ ਚਾਹੀਦੀ ਸੀ, ਅਸੀਂ ਉਹ ਰੇਲਵੇ ਦੇ 'ਚ ਇੰਪਰੂਵਮੈਂਟ ਕਰ ਹੀ ਨਹੀਂ ਸਕੇ। ਉਸ ਤੋਂ ਬਾਅਦ ਜਿਹੜੇ ਜਵਾਹਰ ਲਾਲ ਨਹਿਰੂ ਔਰ ਉਸ ਤੋਂ ਬਾਅਦ ਜਿਹੜੀਆਂ ਸਰਕਾਰਾਂ ਆਈਆਂ, ਉਹਨਾਂ ਦੀ ਕਾਫੀ ਕੋਸ਼ਿਸ਼ ਹੋਈ, ਉਸ ਕੋਸ਼ਿਸ਼ ਦੇ ਨਾਲ ਕਾਫੀ ਬਿਹਤਰੀ ਹੋਈ। ਇਨਫੈਕਟ ਸਾਰੇ ਮੁਲਕ ਦੇ ਵਿੱਚ ਹੀ ਪਿਛਲੇ 50-60 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਹੋਈ ਆ, ਨਵੀਂ ਟੈਕਨੋਲੋਜੀਆਂ ਆ ਗਈਆਂ ਸਾਰੇ ਮੁਲਕਾਂ ਦੇ ਵਿੱਚ, ਔਰ ਇੰਡੀਆ ਵੀ ਨਾਲ ਨਾਲ ਚੱਲਦਾ ਰਿਹਾ ਸਾਡੇ ਨੇੜੇ ਤੇੜੇ ਦੇ ਮੁਲਕਾਂ ਦੇ ਹਿਸਾਬ ਨਾਲ। ਮੇਰੇ ਖਿਆਲ ਇੰਡੀਆ ਕਾਫੀ ਵਧੀਆ ਕੰਮਕਾਜ ਕਰਦਾ ਰਿਹਾ। ਬਹੁਤਾ ਕੁਝ ਇਹ ਸਰਕਾਰ ਇਸ ਕਰਕੇ ਵੀ ਨਹੀਂ ਕਰ ਸਕੀ, ਜਿਵੇਂ ਹਰਪ੍ਰੀਤ ਸਿੰਘ ਨੇ ਹੁਣੇ ਸਾਨੂੰ ਦੱਸਿਆ ਕਿ ਸਾਡੇ ਸਿਸਟਮਸ ਜਿਹੜੇ ਆ, ਫਾਊਂਡੇਸ਼ਨ ਬਹੁਤ ਵੀਕ ਆ। ਫਾਊਂਡੇਸ਼ਨ ਹੌਲੀ ਹੌਲੀ ਉੱਠ ਰਹੀ ਆ, ਔਰ ਜਿੰਨਾ ਚਿਰ ਤੱਕ ਅਸੀਂ ਫਾਊਂਡੇਸ਼ਨ ਦੇ ਕੰਮ ਨਹੀਂ ਕਰ ਸਕਦੇ, ਉਨਾ ਚਿਰ ਤੱਕ ਬਹੁਤੀ ਬਿਹਤਰੀ ਨਹੀਂ ਆ ਸਕਦੀ। ਖੈਰ ਫਿਰ ਵੀ ਆਪਣੇ ਵਿਚਾਰ ਰੱਖਣ ਵਾਸਤੇ ਬਹੁਤ ਬਹੁਤ ਧੰਨਵਾਦ। ਅਸੀਂ ਹੁਣ ਇੱਕ ਛੋਟੀ ਜਿਹੀ ਬ੍ਰੇਕ ਲੈ ਕੇ ਜਲਦ ਵਾਪਸ ਆਵਾਂਗੇ, ਉਸ ਤੋਂ ਬਾਅਦ ਅਸੀਂ ਲਾਸਟ ਸੈਗਮੈਂਟ ਦੇ ਵਿੱਚ ਇਹ ਮਸਲਾ ਕਿ ਨਰਿੰਦਰ ਮੋਦੀ ਸਰਕਾਰ ਦੀ ਕਾਰਗੁਜ਼ਾਰੀ, ਉਹਨਾਂ ਦਾ ਰਾਜ ਪ੍ਰਬੰਧ ਪਿਛਲੇ 1 ਸਾਲ ਦੇ ਵਿੱਚ ਕਿਹੋ ਜਿਹਾ ਰਿਹਾ, ਤੁਸੀਂ ਦੱਸਾਂ 'ਚ ਉਹਨਾਂ ਨੂੰ ਕਿੰਨੇ ਨੰਬਰ ਦਿਓਗੇ, ਇਹ ਮਸਲਾ ਆਪਾਂ ਵਿਚਾਰਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਹੈਲੋ ਗਲੋਬਲ ਪੰਜਾਬ ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਨਰਿੰਦਰ ਮੋਦੀ ਸਰਕਾਰ ਦੀ ਰਾਜ ਪ੍ਰਬੰਧ ਦੀ, ਉਹਨਾਂ ਦੀ ਕਾਰਗੁਜ਼ਾਰੀ ਦੀ। ਕੁਝ ਕਾਲਰ ਸਾਡੇ ਨਾਲ ਜੁੜੇ ਆ, ਔਰ ਉਹਨਾਂ ਦਾ ਦ੍ਰਿਸ਼ਟੀਕੋਣ ਦੇਖਦੇ ਹਾਂ ਕੀ ਹੈ। ਹੈਲੋ, ਹੈਲੋ, ਹਾਂਜੀ, ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਕੈਲੀਫੋਰਨੀਆ ਦੇ ਸ਼ਹਿਰ ਟਰਲਕ ਤੋਂ ਬੋਲ ਰਿਹਾ, ਬਚਿੱਤਰ ਸਿੰਘ ਮੇਰਾ ਨਾਮ ਹੈ ਜੀ। ਹਾਂਜੀ ਬਚਿੱਤਰ ਸਿੰਘ ਜੀ, ਸਵਾਗਤ ਹੈ, ਦੱਸੋ ਕੀ ਕਹਿਣਾ ਚਾਹੁੰਦੇ ਜੀ? ਮਿਹਰਬਾਨੀ ਹੈ ਜੀ, ਮੇਰੀ ਇਹ ਪਹਿਲੀ ਕਾਲ ਹੈ ਤੁਹਾਡੇ, ਜਦੋਂ ਦਾ ਪ੍ਰੋਗਰਾਮ ਕੀਤਾ ਉਦੋਂ ਤੋਂ ਦੇਖਦੇ ਤੇ ਤੁਹਾਡੇ ਚਿਰਕੋਈ ਆ। ਓਕੇ, ਪਰ ਇਹ ਪਹਿਲੀ ਅਖੀਰਲੀ ਕਾਲ ਨਹੀਂ ਹੋਣੀ ਚਾਹੀਦੀ, ਪਹਿਲੀ ਤੇ ਬਹੁਤ ਚੰਗੀ ਪਹਿਲੀ ਕਾਲ ਹੈ ਤੇ। ਹਾਂਜੀ, ਤੇ ਵੈਸੇ ਤੁਹਾਡੇ ਦਰਸ਼ਨ ਹੁੰਦੇ ਰਹੇ, ਜਦੋਂ ਫਰੈਜ਼ ਨੂੰ ਤੁਹਾਡਾ ਸਵਾਗਤ ਕੀਤਾ ਸੀਗਾ ਉਸ ਵੇਲੇ ਮੈਂ ਸੀਗਾ। ਹਾਂਜੀ, ਮਿਹਰਬਾਨੀ। ਹਾਂਜੀ, ਤੇ ਜਿਹੜੀ ਆਪਣਾ ਵਿਸ਼ਾ ਇਸ ਵੇਲੇ ਚੱਲ ਰਿਹਾ ਜੀ, ਉਹਦੇ ਵਿੱਚ ਇਹ ਆ ਵੀ ਮੋਦੀ ਸਰਕਾਰ ਦੀ 1 ਸਾਲ ਦੀ ਕਾਰਗੁਜ਼ਾਰੀ ਕੀ ਹੈ। ਇਹ ਤਾਂ ਬਹੁਤ ਵੱਡਾ ਲੰਬਾ ਵਿਸ਼ਾ ਵਾ, ਇਹਦੇ ਕੋਈ ਇੱਕ ਲਾਈਨ ਦੇ ਵਿੱਚ ਸਮਾਪਤ ਹੋਣ ਵਾਲਾ ਨਹੀਂ ਹੈ, ਪਰ ਜਿਹੜੀਆਂ ਚੀਜ਼ਾਂ ਸਾਹਮਣੇ ਉੱਭਰ ਕੇ ਆਉਂਦੀਆਂ ਨੇਗੀਆਂ ਵੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ ਉਹ ਵਾਅਦੇ ਵਾਲੇ ਬੰਨੇ ਅਜੇ ਤਾਈਂ ਤੁਰ ਨਹੀਂ ਰਹੇ। ਹਾਲਾਂਕਿ ਇਹਨਾਂ ਚੋਂ ਇੱਕ ਮਿਸਾਲ ਦੇ ਤੌਰ ਤੇ ਵਿਦੇਸ਼ੀ ਦੌਰੇ ਕਰਨੇ ਕੋਈ ਕਿਸੇ ਇਹਨਾਂ ਦੇ ਏਜੰਡੇ ਤੇ ਨਹੀਂ ਸੀਗਾ। ਹਿੰਦੁਸਤਾਨ ਦਾ ਸਭ ਤੋਂ ਜਿਹੜਾ ਪਹਿਲਾ ਡਿਫੈਂਸ ਮਿਨਿਸਟਰ ਸੀ ਕ੍ਰਿਸ਼ਨਾ ਮੈਨਨ, ਉਹਨੇ 16 ਸਾਲ ਡਿਫੈਂਸ ਮਿਨਿਸਟਰ ਰਿਹਾ, ਤੇ ਜਦੋਂ 1962 ਵਿੱਚ ਲੜਾਈ ਲੱਗੀ ਉਸ ਵੇਲੇ ਤੱਕ ਉਹ ਜਿੰਨੇ ਉਹਨੇ ਦੌਰੇ ਕੀਤੇ ਸੀਗੇ, ਇਹ ਪਹਿਲੀ ਵਾਰ ਹੋਇਆ ਕਿ ਨਰਿੰਦਰ ਮੋਦੀ ਉਹਦੇ ਨਾਲੋਂ ਜ਼ਿਆਦਾ ਦੌਰੇ ਸ਼ਾਇਦ ਕਰ ਜਾਊਗਾ। ਉਹਨੇ 16 ਸਾਲਾਂ ਦੇ ਵਿੱਚ ਤਿੰਨੇ ਡਿਫੈਂਸ ਮਿਨਿਸਟਰ ਹੁੰਦਿਆਂ ਹੋਇਆ ਵੀ ਤਿੰਨਾਂ ਫੋਰਸਾਂ ਦੇ ਹੈੱਡਾਂ ਦੇ ਇੱਕ ਵਾਰ ਇਕੱਠਿਆਂ ਕਰਕੇ ਇੱਕ ਵਾਰ ਵੀ ਕਦੇ ਮੀਟਿੰਗ ਨਹੀਂ ਸੀ ਕੀਤੀ, ਜਿਹਦਾ ਨਤੀਜਾ ਇਹ ਨਿਕਲਿਆ ਵੀ ਜਦੋਂ ਲੜਾਈ ਲੱਗੀ ਤੇ ਉਸ ਵੇਲੇ ਸਾਡਾ ਸਾਰਾ ਕੁਝ ਵੈਲਿਡ ਪੁਆਇੰਟ ਹੈ ਤੁਹਾਡਾ ਜੀ।
ਉਹ ਖਤਮ ਹੋ ਗਿਆ, ਜਿਹੜੀ ਚੀਜ਼ ਲਈ ਕੰਸਨਟ੍ਰੇਟ ਹੀ ਨਹੀਂ ਹੋ ਰਹੇ, ਜਿਹੜੇ ਏਜੰਡੇ ਸੀਗੇ ਉਹਨਾਂ ਤੋਂ ਉੱਤੇ ਬਾਹਰ ਭੱਜ ਰਹੇ ਹਾਂ ਅਤੇ ਜਾ ਕੇ ਮੰਗੋਲੀਆ 'ਚ ਵੜ ਕੇ, ਮੰਗੋਲ ਤਾਂ ਸਾਡੇ ਕੋਲ ਚੜ੍ਹ ਕੇ ਘੋੜਿਆਂ 'ਤੇ ਇੱਥੇ ਆਣ ਕੇ ਤਾਂ ਲੁੱਟ ਕੇ ਲੈ ਜਾਂਦੇ ਰਹੇ ਆ, ਇੱਥੇ ਮਹਾਰਾਸ਼ਟਰ 'ਚ ਕਿਸਾਨ ਮਰ ਰਹੇ ਨੇ, ਪੰਜਾਬ 'ਚ ਕਿਸਾਨ ਫਾਹੇ ਲੈ ਰਹੇ ਆ, ਹੋਰ ਕਿਤੇ ਲੈ ਰਹੇ ਆ, ਇਹਨਾਂ ਦੀ ਕੋਈ ਸਾਰ ਨਹੀਂ ਲੈ ਰਿਹਾ, ਅਸੀਂ ਉਹਨਾਂ ਨੂੰ ਜਾ ਕੇ ਅਤੇ ਦੇ ਕੇ ਅਤੇ ਚੰਗੇ ਬਣ ਰਹੇ ਆ, ਇਹ ਕਿੱਧਰ ਦੀ ਮੈਨੂੰ ਤਾਂ ਸਮਝ ਨਹੀਂ ਲੱਗੀ ਵੀ ਇਹ ਆਪ ਲੱਖਾਂ ਦੇ ਸੂਟ ਪਾ ਕੇ ਲੋਕਾਂ ਨੂੰ ਵਿਖਾਵਾ ਕਰਦੇ। ਮੈਂ ਤੁਹਾਨੂੰ ਵਿੱਚ ਕੱਟ ਰਿਹਾ ਕਿਉਂਕਿ ਸਮਾਂ ਬੜਾ ਥੋੜ੍ਹਾ ਔਰ ਦੋ ਹੋਰ ਸਾਡੇ ਕਾਲਰ ਵੇਟ ਕਰ ਰਹੇ ਆ। ਬਿਲਕੁਲ ਸਹੀ ਗੱਲ ਆ ਕਿ ਵਿਦੇਸ਼ੀ ਦੌਰੇ ਠੀਕ ਆ, ਕੁਝ ਤਾਂ ਕਮਿਟਮੈਂਟਸ ਹੁੰਦੀਆਂ ਵਾ, ਪਰ ਕੁਝ ਅਵੋਇਡ ਹੋ ਸਕਦੇ ਸੀਗੇ, ਕੋਈ ਬਹੁਤੀ ਲੋੜ ਨਹੀਂ ਸੀ ਇਹਨਾਂ ਵਿਦੇਸ਼ੀ ਦੌਰਿਆਂ 'ਤੇ ਜਾਣ ਦੀ, ਔਰ ਏਜੰਡਾ ਜਿਹੜੇ ਪੁਆਇੰਟ ਸੀਗੇ ਇਲੈਕਸ਼ਨ ਵੇਲੇ ਜਿਹੜੇ ਅਸੀਂ ਵਾਅਦੇ ਕੀਤੇ ਸੀ ਉਹਨਾਂ 'ਤੇ ਜ਼ਰੂਰ ਕੰਸਨਟ੍ਰੇਟ ਕਰਨਾ ਚਾਹੀਦਾ, ਖਾਸ ਕਰਕੇ ਜ਼ਿਮੀਂਦਾਰਾਂ ਦੇ ਮਸਲੇ 'ਤੇ, ਕਿਉਂਕਿ ਕੁਦਰਤੀ ਕਰੂਪੀ ਕਰਕੇ ਵੀ ਕਈ ਥਾਵਾਂ 'ਤੇ ਕਿਸਾਨੀ ਜਿਹੜੀ ਆ ਬਰਬਾਦ ਹੋਈ ਆ ਔਰ ਉਹਦੇ ਕਰਕੇ ਖੁਦਕੁਸ਼ੀਆਂ ਹੋ ਰਹੀਆਂ ਵਾ। ਬਿਲਕੁਲ ਕੰਸਨਟ੍ਰੇਸ਼ਨ ਏਜੰਡੇ 'ਤੇ ਕਰਨਾ ਚਾਹੀਦਾ, ਜਿਹੜਾ ਉਹਨਾਂ ਨੇ ਜਿਹੜੀ ਹੱਦ ਤੱਕ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਉਹਨਾਂ ਦਾ ਵੀ ਨਜ਼ਰੀਆ ਦੇਖਦੇ ਕੀ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂਜੀ ਥੋੜਾ ਜਿਹਾ ਸੰਖੇਪ ਦੇ ਵਿੱਚ, ਹਾਂਜੀ ਦੱਸੋ ਕੀ ਕਹਿਣਾ ਚਾਹੁੰਦੇ ਜੀ। ਮੈਂ ਤਾਂ ਚਲੋ ਸੰਖੇਪ ਚ ਰੱਖਦਾ, ਮੈਂ ਕਹਿੰਦਾ ਦੌਰੇ ਕੀਤੇ ਵਧੀਆ ਕੀਤੇ, ਚਲੋ ਜੋ ਵੀ ਕੀਤਾ ਵਧੀਆ ਕੀਤਾ, ਪਰ ਜਿਹੜੇ ਇਰਾਕ ਦੇ ਵਿੱਚ 39 ਮੁੰਡੇ ਮਾਰੇ ਗਏ ਉਹਨਾਂ ਦਾ ਕੋਈ ਬਹੁਤ ਸਦਮੀ ਇਹਨਾਂ ਨੇ ਲਈ ਨਾ, ਕੋਈ ਉਹਦਾ ਗੱਲਬਾਤ ਕਰਾਈ ਨਾ, ਕੋਈ ਸੁਸ਼ਮਾ ਨੇ ਕੀਤਾ ਉਹਦੇ ਬਾਰੇ ਕੋਈ ਮਾੜਾ ਮੋਟਾ, ਤੁਸੀਂ ਨਜ਼ਰ ਮਾਰੋ ਵਿਚਾਰੇ ਗਰੀਬਾਂ ਨੂੰ। ਬਿਲਕੁਲ ਜੀ, ਇਹ 39 ਜਿਹੜੇ ਭਾਰਤੀ ਆ ਜਿਨ੍ਹਾਂ 'ਚੋਂ ਬਹੁਤੇ ਪੰਜਾਬੀ ਨੇ, ਉਹਨਾਂ ਵਾਸਤੇ ਜਿਹੋ ਜਿਹੀ ਕੋਸ਼ਿਸ਼ ਹੋਣੀ ਚਾਹੀਦੀ ਸੀ, ਨਹੀਂ ਹੋਈ, ਬੜੇ ਅਫਸੋਸ ਦੀ ਗੱਲ ਆ। ਹਾਲੇ ਵੀ ਸਰਕਾਰ ਇਹੋ ਹੀ ਕਹਿ ਰਹੀ ਆ ਵੀ ਸਾਰੇ ਜ਼ਿੰਦੇ ਆ, ਲੇਕਿਨ ਇਹ ਜ਼ਿੰਦੇ ਵਾਕਈ ਹੈ ਕਿ ਨਹੀਂ ਹੈ ਇਹ ਪਤਾ ਕਰਨ ਵਾਸਤੇ ਜਿਹੋ ਜਿਹੀ ਕੋਸ਼ਿਸ਼ ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ। ਮੇਰਾ ਖਿਆਲ ਆ ਇਰਾਕ ਦੇ ਵਿੱਚ ਜਾ ਕੇ, ਸੀਰੀਆ ਦੇ ਵਿੱਚ ਜਾ ਕੇ, ਰਾਕਾ ਜਿੱਥੇ IS ਦੇ ਹੈੱਡਕੁਆਟਰਸ ਆ ਉੱਥੇ ਜਾ ਕੇ ਉਹਨਾਂ ਦਾ ਪਤਾ ਜ਼ਰੂਰ ਲੈਣਾ ਚਾਹੀਦਾ ਵਾ। ਪਰਿਵਾਰ ਬੜੇ ਪਰੇਸ਼ਾਨ ਨੇ ਔਰ ਇਹਦੇ 'ਤੇ ਜਿਹੋ ਜਿਹੀ ਸਰਕਾਰ ਵੱਲੋਂ ਕੋਸ਼ਿਸ਼ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ। ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਇੱਕ ਹੋਰ ਕਾਲਰ ਨੇ, ਉਸ ਤੋਂ ਬਾਅਦ ਅਸੀਂ ਪ੍ਰੋਗਰਾਮ ਦੀ ਸਮਾਪਤੀ ਕਰਾਂਗੇ। ਹੈਲੋ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ? ਸੰਧੂ ਸਾਹਿਬ, ਮੈਂ ਦੀਪ ਢਿੱਲੋਂ ਬੋਲ ਰਿਹਾ ਜੀ, ਸਿੰਗਰ ਹਾਂ ਆਪਣਾ, ਦੀਪ ਢਿੱਲੋਂ ਜੈਸਮੀਨ ਜੱਸੀ। ਹਾਂਜੀ ਦੀਪ ਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ ਸੰਖੇਪ ਦੇ ਵਿੱਚ? ਪੋਲੀਟੀਕਲ ਮਸਲੇ ਬਾਰੇ ਤਾਂ ਮੈਨੂੰ ਜ਼ਿਆਦਾ ਪਤਾ ਨਹੀਂ, ਪਰ ਮੈਂ ਇੱਥੇ ਨਿਊਯਾਰਕ ਕੈਲੀਫੋਰਨੀਆ ਅਸੀਂ ਜਾ ਕੇ ਆਏ ਹਾਂ। ਹਾਂਜੀ, ਅਤੇ ਮੈਂ ਤਾਂ ਕਹਿੰਦਾ ਵੋ ਦਿਲ ਹੀ ਕਿਹਾ ਜੋ ਤੁਮ ਸੇ ਮਿਲਨੇ ਕੀ ਦੁਆ ਨਾ ਕਰੇ, ਤੁਮ ਸੇ ਵਿਛੜ ਕਰ ਹਮ ਜੁਦਾ ਖੁਦਾ ਨਾ ਕਰੇ। ਤੁਹਾਡੀ ਇੱਥੇ ਇੰਨੀ ਤਰੀਫ, ਇੰਨਾ ਸੱਚ ਦਾ ਤੁਸੀਂ ਸਾਥ ਦੇ ਰਹੇ ਹੋ ਪੂਰੇ ਕੈਲੀਫੋਰਨੀਆ ਦੇ ਵਿੱਚ, ਸੱਚੀ ਮੈਨੂੰ, ਮੈਂ ਫੈਨ ਹੋ ਗਿਆ ਤੁਹਾਡੀ, ਇੰਟਰਵਿਊ ਦੇਖ ਰਿਹਾ ਸੀ ਸਾਰਾ ਦੇਖ ਰਿਹਾ ਸੀ ਪ੍ਰੋਗਰਾਮ, ਅਤੇ ਥੈਂਕ ਯੂ ਤੁਸੀਂ ਸੱਚ ਨੂੰ ਸਾਹਮਣੇ ਲਿਆਉਣ ਦੇ ਵਿੱਚ ਸਾਥ ਦਿੰਦੇ ਹੋ ਜੋ ਵੀ, ਹੈ ਨਾ। ਔਰ ਬੜੀ ਵੱਡੀ ਗੱਲ ਆ ਕਿ ਤੁਸੀਂ ਇਹਨਾਂ ਲੋਕਾਂ ਦੇ ਵਿੱਚ ਬੈਠ ਕੇ, ਜੜਾਂ ਦੇ ਵਿੱਚ ਬੈਠ ਕੇ ਤੁਸੀਂ ਸੱਚ ਬੋਲਣਾ। ਬਾਕੀ ਇੱਥੇ ਬਹੁਤ ਬੋਲੀ ਜਾਂਦੇ ਆ ਲੋਕ, ਤੁਸੀਂ ਇੱਥੇ ਬਹਿ ਕੇ ਬੋਲ ਰਹੇ ਹੋ, ਤੁਹਾਨੂੰ ਸਲੂਟ ਆ ਤੁਹਾਨੂੰ। ਬਹੁਤ ਬਹੁਤ ਮਿਹਰਬਾਨੀ ਦੀਪ ਢਿੱਲੋਂ ਜੀ, ਤੁਸੀਂ ਮੇਰਾ ਦਿਨ ਬਣਾ ਦਿੱਤਾ ਅੱਜ, ਥੈਂਕ ਯੂ ਵੈਰੀ ਮੱਚ। ਕੋਸ਼ਿਸ਼ ਜ਼ਰੂਰ ਕਰੀਦੀ ਆ ਤੁਹਾਡੇ ਲੋਕਾਂ ਦੀ, ਸਾਰਿਆਂ ਦੇ ਸਾਥ ਦੇ ਨਾਲ, ਤੁਹਾਡੀ ਸਾਰੀ ਮਦਦ ਦੇ ਨਾਲ ਜ਼ਰੂਰ ਕੋਸ਼ਿਸ਼ ਕਰੀਦੀ ਆ ਕਿ ਤੁਹਾਡੇ ਤੱਕ ਜੋ ਖਬਰਾਂ ਹੁੰਦੀਆਂ ਵਾ ਉਹਨਾਂ ਨੂੰ ਸਹੀ ਤਰੀਕੇ ਨਾਲ ਪਹੁੰਚਾ ਸਕੀਏ, ਸਾਰਿਆਂ ਦੇ ਵਿਚਾਰ ਸਾਂਝੇ ਕਰ ਸਕੀਏ, ਉਹ ਬਹੁਤ ਜ਼ਰੂਰੀ ਆ। ਡੈਮੋਕ੍ਰੇਸੀ ਜਿਹੜੀ ਆ ਉਹ ਵਿਚਾਰਾਂ ਦੀ ਡੈਮੋਕ੍ਰੇਸੀ ਹੁੰਦੀ ਆ, ਵਿਚਾਰਾਂ ਨੂੰ ਸਾਂਝੇ ਕਰਨ ਦੀ ਡੈਮੋਕ੍ਰੇਸੀ ਹੁੰਦੀ ਆ, ਇਸੇ ਚੀਜ਼ ਨੂੰ ਅਸੀਂ ਲੋਕਤੰਤਰ ਕਹਿੰਦੇ ਹਾਂ, ਔਰ ਸਾਨੂੰ ਕੋਸ਼ਿਸ਼ ਹੋਣੀ ਚਾਹੀਦੀ ਆ ਵੀ ਇਸ ਲੋਕਤੰਤਰ ਨੂੰ ਅਸੀਂ ਹੋਰ ਸਟਰੈਂਥਨ ਕਰੀਏ ਔਰ ਪੰਜਾਬ ਦੇ ਵਿੱਚ ਵੀ ਇਹੋ ਜਿਹੀ ਖੁਸ਼ਹਾਲੀ ਲੈ ਕੇ ਆਈਏ ਜਿਹਦੇ ਕਰਕੇ ਲੋਕ ਬਾਹਰ ਜ਼ਰੂਰ ਜਾਣ, ਲੇਕਿਨ ਜੇ ਨਾ ਵੀ ਜਾਣਾ ਚਾਹੁਣ ਤਾਂ ਇੱਥੇ ਵੀ ਉਹ ਖੁਸ਼ ਰਹਿ ਸਕਣ। ਅੱਜ ਇੰਨਾ ਹੀ, ਹੁਣ ਸਮਾਂ ਖਤਮ ਹੋ ਗਿਆ, ਕੱਲ੍ਹ ਫਿਰ ਮਿਲਾਂਗੇ। ਕੱਲ੍ਹ ਤੱਕ ਲਈ ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।